जासी भी देख रहे तुसी, मैं के पी सिंह टू द पॉइंट सब का स्वागत करता। कांग्रेस के विधायक राणा गुरजीत सिंह ते बहुत बड़े इल्जाम लगे है कि उन्होंने जलंधर जिमनी चोन विच नोट वंडे। नोट वंडिया जा वंडे ये सवाल बाद विच है, एक वीडियो वायरल हो रहा है तो उस वीडियो के आधार पर जिहड़ियां विरोधी धिर है उन्होंने सवाल चुक दिते है। मुख्यमंत्री भगवंत मान ने तो इतों तक कह दिता कि इलैक्शन कमीशन को असी शिकायत करांगे। ये कांग्रेस उस तो बाद सफाई दिंदी है कि वह तो धी धियाणी करके प्यार दे रहे थे तो उसनों तुसी होर राजनीति दे रंग विच रंगते पए। असं यही पूछना नोट के बदले वोट सच की। आम आदमी पार्टी ते कांग्रेस आमो सामने है, बयान सुन लिए मुख्यमंत्री की कह रहे हैं ते पंजाब कांग्रेस के प्रधान की कह रहे हैं। मैं वीडियो तो नहीं देखी पर जिदा तुसी ना लिया वो काम ही यह जानते हैं। उन्हें कोल पैसे बहुत ने जी, वो ताइयों वंडते हैं, वो लोगों नूं बिकाऊ समझते। असल च असीं इलैक्शन कमीशन कोल दी शिकायत करांगे। एक मिनट, ये पैसे वंड के लोगों नूं खरीदना चाहते हैं। इस तो पहला फिर कांग्रेस ने ते अकाली दल ने बहुत पैसे वंडे सी 2022 च, ते की कर लिया? लोग इदा लोगों नूं बिकाऊ ना समझो कि मेरे को पैसे ने तो मैं लोगों को खरीद लूँगा। सो लोग बहुत सियाने ने और मैं कल ही हजे रात ही कह के हटिया कि मैं मिले सी कांग्रेसी कहें पैसे वंडा असी, या देख लो वीडियो आ गई ना। सो लोग इन्हों मूँह नहीं लाएंगे जेडे लोगों पैसे वंडते हैं जां लोगों का वोटर कार्ड खरीदते हैं। पैसे की तो ले लो, वेखो मान साहब जो गल कहते हैं उरे ते बहुता तवज्जो नहीं देनी चाहिए। इस तरह की कोई गल नहीं, ना तो साढ़े को पैसे है तो ना असी पैसे वंडते। सो जिस गल बारे वो वारी वारी जिक्र करके एवें खाम खा गल बनाउंदे, वो की होया? राणा गुरजीत सिंह एक मीडिया के सामने डोर टू डोर वोटा मंग रहे सन। एक लड़की उन्हां दे पिंड दी जाने कि कपूरथले दी, उन्होंने कहा मैं चाचा जी कपूरथले दी लड़की है, तो उन्होंने कहा भी भाई उन्हूं शगन दे रूप दे विच, ये अपना रीति रिवाज है जिस घरे भी जाने हैं और फिर पैसे वंडने हैं तो फिर मीडिया के सामने वंडने हैं, फिर शरेआम वंडने हैं? ना तो साढ़े कोल पैसा है ना असी यहोजी राजनीति करते हैं। जिहड़ा पैनल साढ़े नाल उन्हें बारे तारीफ करावे, पर वड्डा सवाल असं पुछांगे कांग्रसी विधायक राणा गुरजीत सिंह के पैसे वाली वीडियो ते कमसान के परदे पिछे की है। पैनल जिहड़ा साढ़े नाल है गगनदीप सिंह, आम आदमी पार्टी स्पोक्सपर्सन है, बहुत देर बाद साडे नाल डिबेट च बैठ रहे। गगनदीप तुहाडा बहुत स्वागत है। जसप्रीत सिंह नरवाल कांग्रेस स्पोक्सपर्सन है, जलंधर में बहुत एक्टिव ने। नरवाल साहब तुहाडा बहुत स्वागत है। के एस मठाड़ू श्रोमणी अकाली दल का स्पोक्सपर्सन है, नाल वकील भी ने। मठाड़ू साहब तुहाडा बहुत स्वागत है। लोकेश नाल भारतीय जनता पार्टी स्पोक्सपर्सन है, नाल वकील भी ने। लोकेश नाल साहब तुहाडा बहुत स्वागत है। इन्हों का भी जलंधर नाल बहुत नेड़ला रिश्ता है। नारंग साहब तुहाडा बहुत स्वागत है। नरवाल साहब, नरवाल साहब ये पैसे किन्ने दिते सीगे? एक नोट सी, दो नोट सी, शगन सीगा जां वोट लई पैसे दिते सीगे? तुसीं सर पहली टिप्पणी अपनी दे दो नरवाल साहब। देखो ये जिहड़ी गल नोट दी आई है ना, सिंपल जिहड़ी गल है ओह सिंपल, तुसीं राणा गुरजीत सिंह दा भी बयान सुनिया, तुसीं इह चीज़ देखी भी है कि अपना पंजाब दा कल्चर की पूरे भारत दा कल्चर यही है, पर मैं लगता शायद दिल्ली च इह कल्चर नहीं चलता है कि जिहड़ियां कोई भी धीआ धिआणियां हुंदियां चाहे तुहाडे पिंड दीआं तुहानूं जाणदे, कई वारी उह जदों अपने सहुरे घरे हुंदे आ तुसीं जाणदे हो किसे भी सुआब नाल तुसीं उहनां नूं किसे उहनां दे पिंड चल जाणदे हो ਤਾਂ ਉੱਥੇ ਜਦੋਂ ਉਹ ਮਿਲਦੀਆਂ ਨੇ ਤਾਂ ਜਿਹੜਾ ਬੰਦਾ ਪਿੰਡ ਦਾ ਸਿਆਣਾ ਹੁੰਦਾ ਜਾਂ ਪਿੰਡ ਦਾ ਮੋਹਰੀ ਹੁੰਦਾ ਹੈ ਉਹਨੂੰ ਜੇ ਉਹਦੇ ਪਿੰਡ ਦੀ ਕੋਈ ਧੀ ਧਿਆਣੀ ਮਿਲਦੀ ਹੈ ਤਾਂ ਅਗਲਾ ਉਹਨੂੰ ਪਿਆਰ ਦਿੰਦਾ, ਲੋਕਾਂ ਦੇ ਸਾਹਮਣੇ ਦਿੰਦਾ, ਇਹਨੂੰ ਇਹ ਪਿਆਰ ਕਿਹਾ ਜਾਂਦਾ ਹੈ। 500, 100, 1000 ਜੋ ਵੀ ਕੋਈ ਜੋ ਵੀ ਕਿਸੇ ਦੀ ਸ਼ਮਤਾ ਹੈ ਉਹ ਆਪਣੇ ਅਕੋਰਡਿੰਗਲੀ ਉਹ ਦੇ ਦਿੰਦਾ। ਸੋ ਇਹਦੇ ਵਿੱਚ ਕੋਈ ਵਿਵਾਦ ਵਾਲੀ ਗੱਲ ਨਹੀਂ ਹੈਗੀ ਕਿਉਂਕਿ ਰਾਣਾ ਗੁਰਜੀਤ ਸਿੰਘ ਨੇ ਜੋ ਚੀਜ਼ ਦਿੱਤੀ ਹੈ ਉਹਨਾਂ ਨੇ ਇੱਕ ਆਪਣੇ ਪਿਆਰ ਦੇ ਤੌਰ ਤੇ ਇੱਕ ਨਿਸ਼ਾਨੀ ਦੇ ਤੌਰ ਤੇ ਇੱਕ ਬੇਟੀ ਨੂੰ ਦਿੱਤੀ ਹੈ ਕਿ ਮੈਂ ਜਲੰਧਰ ਜੇ ਕੈਂਪੇਨ ਕਰਨ ਆਇਆ ਉਸ ਮਹੱਲੇ ਦੇ ਵਿੱਚ ਆਇਆ, ਉਹਨਾਂ ਦਾ ਜਿਹੜਾ ਉੱਥੋਂ ਇੱਕ MC ਹੈ ਉਹਦੀ ਉਹ ਬੇਟੀ ਹੈ, ਉਹ ਜਿਹੜੀ ਹੈਗੀ ਆ ਉੱਥੇ ਉਹਨਾਂ ਨੂੰ ਮਿਲੀ ਹੈ ਤਾਂ ਉਹਨਾਂ ਨੇ ਉੱਥੇ ਉਹਨਾਂ ਨੂੰ ਜਿਹੜਾ ਹੈਗਾ ਨੇ ਕਿਉਂਕਿ ਉਹਨਾਂ ਦੇ ਇੱਕ ਹਸਬੈਂਡ ਨੇ ਵੀ ਕਿਹਾ ਕਿ ਚਾਚਾ ਜੀ ਤੁਸੀਂ ਘਰੇ ਹੋ ਕੇ ਜਾਣਾ, ਉਹਨਾਂ ਨੂੰ ਮਿਲ ਕੇ ਤਾਂ ਸਾਰਿਆਂ ਦੇ ਸਾਹਮਣੇ ਦਿੱਤਾ ਹੈ, ਕੋਈ ਲੁਕੋ ਕੇ ਤਾਂ ਦਿੱਤਾ ਨਹੀਂ। ਇਹ ਪਿਆਰ ਇਦਾਂ ਦੀ ਚੀਜ਼ ਆ ਜਿਹੜਾ ਪੈਸਿਆਂ ਦਾ ਪਿਆਰ ਆ ਸਾਡੇ ਪੰਜਾਬ ਦੇ ਕਲਚਰ 'ਚ, ਹਰ ਕੋਈ ਸਾਰਿਆਂ ਦੇ ਸਾਹਮਣੇ ਹੀ ਦਿੰਦਾ। ਤਾਂ ਇਹਦੇ ਵਿੱਚ ਕਿੰਨੇ ਨਰਵਾਲ ਸਾਹਿਬ ਕਿੰਨੇ ਨੋਟ ਸੀਗੇ? 500 ਰੁਪਈਆ ਸੀਗਾ ਜੀ।
ਸਿਰਫ 500 ਰੁਪਿਆ 500 ਰੁਪਿਆ ਸੀਗਾ ਜੀ ਅੱਛਾ ਤੇ 500 ਰੁਪਏ ਤੇ ਇਹਨਾਂ ਨੇ ਇੰਨਾ ਪੰਗਾ ਕੋ ਪਾ ਲਿਆ ਆਮ ਆਦਮੀ ਪਾਰਟੀ ਨੇ ਦੇਖੋ ਜੀ ਇਹ ਆਮ ਆਦਮੀ ਪਾਰਟੀ ਦੇ ਇਹਨਾਂ ਨੇ ਦੇਖੋ ਇਹ ਬਹੁਤ ਛੋਟੇ ਲੈਵਲ ਦੀ ਪੋਲਿਟਿਕਸ ਕਰ ਰਹੇ ਨੇ ਇਹਨਾਂ ਦਾ ਵਿਜਨ ਤੇ ਮਿਸ਼ਨ ਬਹੁਤ ਛੋਟਾ ਹੈ ਇਹ ਜਿਹੜੇ ਹੈਗੇ ਨੇ ਵੱਡੇ ਲੈਵਲ ਦੀ ਪੋਲਿਟਿਕਸ ਨਹੀਂ ਕਰ ਰਹੇ ਲੋਕਾਂ ਨਾਲ ਪ੍ਰੇਮ ਪਿਆਰ ਵਾਲੀ ਪੋਲਿਟਿਕਸ ਨਹੀਂ ਕਰ ਰਹੇ शंका वाली गल है नी लुको के दिता नहीं सारे अल्ला उ खड़ा सीगा जो किसी के घर गए ने उन्होंने उतो जान पछाण वाले से अगलिया ने लुको के दे नहीं रहे जे तो लुको के दे रहे हूं फिर गल है जो तुम महल च वोटा मंगन जाने जा महल जाने सारे बंदे कांग्रेस ही नहीं होंगे सारे बंदे आम आदमी वाले नहीं होंगे सारे अकाली नहीं होंगे सारे बीजेपी वाले नहीं होंगे सारिया पार्टियां दे सांझे होंगे जे सारे दे सामने दिता है तो जे पत्ती वाली होंगी तो आप ही कोई ना कोई रौला पाउंदा उस वेले उत्थे चलो ओ जिहड़े एमसी दी कुड़ी तुसीं दसदे पे हो एमसी हुण तुहाडी पार्टी च है चला गया छड्ड के ओ साडी पार्टी च है अच्छा तुहाडी पार्टी च मैं कुछ इन्हां ने अज शामिल भी कर लेना आपदे कोले हाँ गगनदीप गगनदीप तुसीं 500 रुपए दे शगन नूं एड्डा वड्डा मसला बना के पेश करता होर कोई मुद्दा नहीं हैगा तुहाडे कोल गगनदीप उड़ाई देख लो इंदिरा गांधी वेले देख लो इन्होंने मिस यूज किया उदो इन्हां एजेंसियां दा जिन्नियां भी एडमिनिस्ट्रेटिव मशीनरी हुंदी इन्हां नूं आदत है जदों इन्हां नूं पता लग जांदा कि असीं हार रहे हां फिर यह पहला तो एडमिनिस्ट्रेटिव मशीनरी का मिसयूज कर दी आई है पोलिटिकल पार्टी जो तो इन्हों पता लग जाता कि प्रशासन भी इन्हों तो बहुत नाराज है लोग भी इन्हों तो खफा ने लोग भी इन्हों तो नाराज ने फिर उस तो बाद पैसे का सहारा लेंदे लेंदे ने यह 500 रुपया वंडना है यह तो बाय चांस होया कि यह पता लग गया बाकी ये कहें कि असी धियाणी है तो असं उन्होंने प्यार वंड रहे सर अज तो सारा कपूरथला ही धियां बन जानी है सारा कपूरथला ही आपका पुत बन जाना है सिंबल पाया होया कंपेनिंग दे उते निकले हुए हो तुसी उते मैसेज की दे रहे हो तुसी एक मैसेज देखो वीडियो आ रही है एक जने नूं 500 रुपया दे रहे हो तुसी इनडायरेक्टली ये कह रहे हो कि असी सारे नूं पैसे वंडांगे इनडायरेक्टली ये चीज कन्वे कर रहे हो कैमरे के उत्ते कि सारे नूं पैसे वंडा कि एक नूं पैसे मिल रहे हैं हुण साडे असी सारे गगनदीप तुसी इन्नी टेंशन क्यों ले ली तुसी जे तुसी आपदे इल्जाम विच इन्ने ही परपक्क हो तुसी तां कहिंदे हुंदे सीगे पैसे ले लिया करो वोट सानूं पा दो तुहानूं कोई टेंशन है हुण क्यों नहीं कहिंदे गगनदीप ये तुहाडे प्रिंसीपल है ਨੇ ਅਸੀਂ ਨਹੀਂ ਕਹਿ ਰਹੇ ਅਸੀਂ ਕਹਿੰਦੇ ਡੈਮੋਕ੍ਰੈਟਿਕ ਪ੍ਰਿੰਸੀਪਲਸ ਦੇ ਨਾਲ ਇਲੈਕਸ਼ਨ ਲੜਨੇ ਚਾਹੀਦੇ ਨੇ ਐਕਚੁਅਲੀ ਕਾਂਗਰਸ ਦੀ ਆਦਤ ਹੈ ਪੈਸੇ ਦੇ ਕੇ ਵੋਟ ਖਰੀਦਣ ਦੀ ਤੇ ਬੀਜੇਪੀ ਦੀ ਆਦਤ ਹੈ ਈਵੀਐਮਸ ਨੂੰ ਉਹ ਮਤਲਬ ਮਾਲ ਫੰਕਸ਼ਨ ਕਰਵਾ ਦੇਣਾ ਜਾਂ ਇਸ ਤਰੀਕੇ ਨਾਲ ਫੰਕਸ਼ਨ ਕਰਵਾ ਦੇਣਾ ਤਾਂ ਕਿ ਇਹ ਇਲੈਕਸ਼ਨ ਤੇ ਜਿੱਤ ਸਕਣ ਚਲੋ ਤੁਸੀਂ ਬਹੁਤ ਵੱਡਾ ਇਲਜ਼ਾਮ ਲਾਤਾ ਤੁਸੀਂ ਹੁਣ ਬੀਜੇਪੀ ਨੂੰ ਵੀ ਉਂਗਲ ਖੜੀ ਕਰਤੀ ਮੈਂ ਥੋੜਾ ਬ੍ਰੇਕ ਲਵਾਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਨੋਟ ਦੇ ਬਦਲੇ ਵੋਟ ਸੱਚ ਕੀ ਹੈ ਇਹ ਸੱਚ ਦਾ ਫੈਸਲਾ ਲੋਕਾਂ ਦੀ ਕਚਹਿਰੀ ਛੋਊਗਾ ਜਿਹੜੇ ਸਵਾਲ ਆ ਤੁਹਾਡੇ ਅਸੀਂ ਪੁੱਛਾਂਗੇ ਜ਼ਰੂਰ ਵਾਪਸ ਆ ਰਹੇ एक बार फिर तुहाडा स्वागत करते हैं वड्डा सवाल तुहाडे सामने पिया कांग्रेसी विधायक राणा गुरजीत सिंह दे पैसे वाली वीडियो ते कमसान दे परदे पिछे की है नरवाल साहब की कहना चाह रहे हो फटाफट बोलियो प्लीज मैं बाद च बीजेपी ते अकाली दल को भी जाना नरवाल साहब है नहीं सर चलो मैं कोई नहीं अगे तो आ जाएंगे कोई नहीं नारा साहब हाँ बोलो तुहाडे ते बड़ी सीधी उंगल चकती आम आदमी पार्टी ने
देखो केपी जी, ऐसा है कि कांग्रेस जो करती है वो तो वह पुराना कल्चर है, पैसे दे के लोगों को भरमाना, वोटा लेनिया। पर खास तौर पर राणा गुरजीत का तो स्टाइल ही रहा है। राणा गुरजीत जिन्हें भी इलेक्शन जीतते ने सारे पैसे और मसल मैन के सिर पर जीतते हैं, सारे नु पता है। ये कोई नवी गल नहीं है जो आप देखी आ। पर जी गल आम आदमी पार्टी वाले कर रहे हैं, ये तो इन्हों की बी टीम आ। आम आदमी पार्टी केड़ा कल्चर अडोप्ट कर रही है? कांग्रेस वाला जो कांग्रेस करती सी उसे नक्शे कदम से चल रहे आ। और जी गल गगन जी करते ने, चलो छोटे भरा ने हले नवे नवे आए ने, पार्टी का पक्ष रखना। गगन जी, जे ईवीएम हैक होंगी होंगी तो दिल्ली से तुम 10 साल तो सरकार दे विच ना होंगे। जे ईवीएम हैक होंगी होंगी तो दिल्ली दे विच म्यूनसिपल कारपोरेशन का मेयर ना होंदा, तुहाडे ने कारपोरेटर ना जित के आंदे। जे ईवीएम हैक होंगी होंगी तो गुजरात च तुहाडे 5 MLA ना आंदे, तुहाडा वोट परसेंटेज ना वधदा, तुसी नैशनल पार्टी ना बनते। तो थोड़ा जिहा कदी तो सही गल कर लिया करो। वो डेमोक्रेसी की गल तुसी करदे हो, तुहाडे मूँह तों तां संविधान, डेमोक्रेसी, मर्यादा, ये चीजा अच्छी नहीं लगदियां। संविधान की तुसी पालना नहीं करते। तो नारा साहब, ईवीएम वाला तुसी हुण जवाब देता सर। हुण आपा मेन पॉइंट ते आ जाइए। नारा साहब, तुसी एक मिनट च कहता राणा गुरजीत का स्टाइल ये है। राणा गुरजीत का स्टाइल ये है कि कैमरे के सामने पैसे वंडदे हो। सर तुसी कपूरथले दे विच किसे नूं पुछ लो जिथों चोणा लड़दे ने कि किवें उह चोणा लड़दे ने। लोगों नूं पैसे दे के, कुछ समान दे के वोटां अपनियां पक्कियां करदे ने। ये राणा गुरजीत का पुराना कल्चर आ और एक कांग्रेस पार्टी के खून के विच आ। कांग्रेस पार्टी भी शुरू तो यही काम करती रही है। पर मैं गल इस वे आम आदमी पार्टी की तुहाडे नाल जरूर करनी चाहवागा कि जिहड़े डेमोक्रेसी दी गल करते हैं संविधान नूं मनते ने, ये तो इन्हों का केजरीवाल साहब भाषण की दिंदे सीगे कि तुसी पैसे लै लो जी, कोई नहीं वोट सानू पा दिओ। क्या वो मॉडल कोड ऑफ कंडक्ट की वायोलेशन नहीं आ? मैं तो पहले सवाल कर लिया है नारा साहब, मैं सवाल कर चुका है, मैं वापस आऊँगा। मिस्टर मठाड़ू बोलो, तुसी शिकायत करनी है जां आम आदमी पार्टी नूं करन दी इलेक्शन कमीशन कोल शिकायत? केपी जी, जिथों तक गल है कि पैसों की, देखो वो पैसे किन दे रहे हैं? राणा गुरजीत बीपी दे रहे हैं बीपियां। हुण जे आपां कोड ऑफ कंडक्ट की गल करिए, तुसी भी सवाल किया, नारंग साहब ने भी किया। वड्डी गल तां इंस्टीगेशन कौन कर रहा, इंस्टीगेट कौन कर रहा? यही तो कह रहे हैं भाई पैसे दिओ, भाई पैसे लै लो ते वोटां पा दिओ। हुण दूसरी गल, हुण लोग जिहड़े बीबियां हैगियां वह भी तो कहदियां, वह कहदियां भाई तुसी 1000-1000 रुपया जिहड़ा नहीं दिता, चल राणा गुरजीत दे रहा उहदे कोल लै लैंदे आ। तो राणा गुरजीत दे रहे हैं, शिकायत दोनों के खिलाफ होनी चाहिए है। तो मैं असीं भी कोशिश करांगे कि जिहड़े मानयोग मुख्यमंत्री साहब हैगे है उन्होंने खिलाफ भी शिकायत होवे, क्योंकि उत्थे वह खड़ के कह रहे हैं पैसे इन्हों तो लै लो, वोटा सानू पा दिओ। तो ये चीज भी तो गलत है ना, अगर राणा गुरजीत गलत है सही मुख्यमंत्री साहब भी है नहीं। और कोड ऑफ कंडक्ट मॉडल नहीं, मुख्यमंत्री ने हुण क्या मठाड़ू साहब, हुण क्या जलंधर इलेक्शन च? बिल्कुल बिल्कुल, तुसी स्टेटमेंट सुनवाओ, स्टेटमेंट सुनो, बिल्कुल क्या उन्होंने बिच, उन्होंने ये भी क्या, उन्होंने क्या कहिंदे जिहड़े शाम नूं न्यूज़ चैनलों के उपर बैठ के टैलीविजन से बैठ के बोलते हैं सानू गाला कढ़दे आ, बल्कि आपां इत्थे गाला नहीं कढ़दे, आपां मुद्दे डिस्कस करते हैं, उन्होंने भी मूँह बंद हो जाने हैं जो तुम सू जिमनी चोन जिता दो। ये शब्द भी बोले है, वो अपने मूँह बंद करन फिरदे आ। अगली गल, ये मशीनरी की गल करते हैं, तुहाडे 99 MLA 99 MLA 2 मुख्यमंत्री सारे चेयरमैन सारा प्रशासन, तुसी पंचायतों के सरपंचा दियां 546 सरपंचा की लिस्ट वायरल की मीडिया के उपर कि ये लोगों के उपर असी कार्रवाई कर जा रहे हैं, उन्होंने धमका रहे हो वीडियोज, उन्होंने बुला के असी शिकायत भी की है चोन कमीशन को, वीडियोज न बुला के प्रशासन तंत्र मंत्र जंत्र सब तुम उत्थे जोर ला रहे हो, तुम जो है उ जी वायोलेशन नहीं कर रहे मॉडल कोड ऑफ कंडक्ट की। और मानयोग मुख्यमंत्री साहब अपनी सारी सिक्योरिटी लेके जा रहे हैं, अगर उन्होंने करना है उत्थे चोन प्रचार करना है तो वह सिंपल अपनी प्राइवेट गड्डी से जा चोन प्रचार कर, बतौर मुख्यमंत्री जाके उत्थे एक अपना तामझाम जाके 800 बंदे की सिक्योरिटी लाके लोगों को प्रेशराइज किया जा रहा है। और केजरीवाल साहब धमका आके गए, अगर सानू वोटा नहीं पाओगे तो दंगा होगा, लड़ाई होगी, झगड़ा होगा, अगर कांग्रेस नूं जां किसी होर पार्टी नूं वोटा पाने। सो इहो जिहा गल्लां, एक केपी जी मेरा लास्ट एक गल होर दस दें केपी जी, ये हमेशा केजरीवाल और भगवंत मान कहते सी कि असीं तां लोगों नूं ये कहने साडा काम बोलदा, अगर साडा काम बोलूगा तो वोटा पा दे, नहीं तो ना पायो। वो भाई जे तुसी एक साल दे विच तुहाडा काम बोलूगा लोग वोटा पा देणगे, क्यों तरलो बची हुई जाने हो, क्यों लोगों दी शिकायतां करी जाने हो, जो हुंदा हो ही जाण दो। मैनू ऐ लगता कि राणा गुरजीत दा ये एक्ट तुहानू पसंद आया? नहीं, मैनू पसंद नहीं आया, मैं कह रहा कि उहदे उपर कार्रवाई होनी चाहीदी आ, बिल्कुल कार्रवाई होनी चाहीदी आ। और नहीं, कांग्रेस तां कह रही है ती ध्यान नहीं सी, प्यार दे रहे सी, असीं तां तुसीं इहनू पॉलिटिक्स बनाती,
चलो ये विषय हैगा केपीजी इनक्वायरी दा आफ्टर कंप्लेंट जेड़ा चोन कमीशन इनक्वायरी करूगा मठाड़ू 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 साहब कोई बड़े सियाने पाने मठाड़ू साहब एक तो मैं दस दो ना सर कैमरे सामने कोई है गेट ते खड़ा पैसे दिंदा सर मैनू दस दो मैं आप खुद कह रहे हैं अगर वो पैसे दे रहे हैं उन्होंने खिलाफ कार्रवाई बनती है बट इन्होंने ऊपर भी तो बनती है ना मैं कदों कहना इन्होंने खिलाफ कार्रवाई मैंने मैंने ऐसा लगता कि आम आदमी पार्टी ने इशू छेड़ता तुम तब क्या दो रोटियां आप ला लीए ਮਠਾੜੂ ਸਾਹਿਬ ਮੈਨੂੰ ਐਂ ਲੱਗਦਾ ਪਿਆ ਰੋਟੀਆਂ ਵਾਲੀ ਗੱਲ ਨਹੀਂ ਕੇਪੀ ਜੀ ਦੇਖੋ ਆਪਾਂ ਸਾਰੇ ਸੰਸੀਅਰ ਲੋਕ ਆ ਆਪਾਂ ਆਪਾਂ ਨੂੰ ਪਤਾ ਨਹੀਂ ਕਿ ਕੋਡ ਆਫ ਕੰਡਕਟ ਦੀ ਵਾਇਲੇਸ਼ਨ ਕੀ ਹੁੰਦੀ ਹੈ ਕੇਪੀ ਰਾਣਾ ਕੇਪੀ ਨੇ ਉਹਨਾਂ ਦੀ ਗੱਲ ਸਹੀ ਹੈ ਨਾਰਕ ਸਾਹਿਬ ਦੀ ਉਹਨਾਂ ਦਾ ਸਟਾਈਲ ਹੈ ਉਹ ਕਰਦੇ ਆ ਇਹ ਕੰਮ ਇਹਨਾਂ ਨੇ ਸ਼ਿਕਾਇਤ ਕੀਤੀ ਹੈ ਇਹਨਾਂ ਦੀ ਵੀ ਤਾਂ ਨਾਲ ਹੋਣੀ ਚਾਹੀਦੀ ਹੈ ਨਾ ਚਲੋ ਠੀਕ ਹੈ ਵਾਪਸ ਆਉਂਗਾ ਨਰਵਾਲ ਸਾਹਿਬ ਨਰਵਾਲ ਸਾਹਿਬ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਉਸ ਤੋਂ ਬਾਅਦ ਰਾਣਾ ਗੁਰਜੀਤ ਇਹ ਕਹਿੰਦੇ ਆ ਕਿ ਅਣਜਾਣ ਪੁਣੇ 'ਚ ਹੋ ਗਿਆ ਹੋਣਾ ਫਿਰ ਮਾਫੀ ਮੰਗ ਲਓ ਨਹੀਂ ਦੇਖੋ ਉਹਨਾਂ ਨੇ ਇਹਨਾਂ ਨੇ ਗੱਲ ਕੀਤੀ ਇਲੈਕਸ਼ਨ ਕਮਿਸ਼ਨ ਦੇ ਕੋਲ ਜਾਣ ਦੀ ਤੇ ਰਾਣਾ ਗੁਰਜੀਤ ਨੇ ਕਿਹਾ ਕਿ ਇਲੈਕਸ਼ਨ ਕਮਿਸ਼ਨ ਕੋਲ ਮੈਂ ਪੇਸ਼ ਹੋਣ ਨੂੰ ਤਿਆਰ ਹਾਂ ਕੋਈ ਏਦਾਂ ਦੀ ਗੱਲ ਨਹੀਂ ਹੈਗੀ ਇੱਕ ਤਾਂ ਬੰਦਾ ਹੋਵੇ ਕਿ ਆਪਣੇ ਬਿਆਨਾਂ ਤੋਂ ਮੁਕਰਦਾ ਹੋਵੇ ਇਹ ਦੇਖੋ ਇਹ ਜਿਹੜੀਆਂ ਗੱਲਾਂ ਕਰ ਰਹੇ ਨੇ ਹਜ਼ਾਰ ਹਜ਼ਾਰ ਰੁਪਇਆ ਵਾਅਦਾ ਕਰਕੇ ਆਮ ਆਦਮੀ ਪਾਰਟੀ ਮੁਕਰ ਗਈ ਕੁੜੀਆਂ ਨੂੰ ਨਹੀਂ ਦਿੱਤਾ ਉਹ ਅੱਜ ਵੀ ਜਿੰਨੀਆਂ ਵੀ ਲੇਡੀਜ਼ ਆ ਉਹ ਇਹਨਾਂ ਦੇ ਹਜ਼ਾਰ ਹਜ਼ਾਰ ਰੁਪਈਏ ਨੂੰ ਉਡੀਕਦੀਆਂ ਤੇ ਫਿਰ ਤੁਸੀਂ ਵੰਡ ਰਹੇ ਹੁਣ ਸਰ ਨਰਵਾਲ ਸਾਹਿਬ ਜੇ ਜੇ ਨਹੀਂ ਦਿੰਦੇ ਤਾਂ ਪੈਦਾ ਦੇਖੋ ਇਹ ਚ ਵੰਡ ਵਾਲੀ ਗੱਲ ਨਹੀਂ ਕਹਿ ਸਕਦੇ ਇੱਦਾਂ ਦਾ ਇੱਦਾਂ ਰਾਣਾ ਗੁਰਜੀਤ ਜੀ ਦੇ ਉੱਤੇ ਜਿੰਨਾ ਕੁ ਸਾਡੇ ਮੁੱਖ ਮੰਤਰੀ ਜੀ ਚਿੱਕੜ ਚੱਲਣ ਦੀ ਕੋਸ਼ਿਸ਼ ਕਰ ਰਹੇ ਨੇ ਜਿੰਨਾ ਕੁ ਬੋਲ ਰਹੇ ਨੇ ਇਹਨਾਂ ਨੂੰ ਪਤਾ ਮਾਝੇ ਤੇ ਦੁਆਬੇ ਦੇ ਕਿੰਨੇ ਕਿਸਾਨਾਂ ਦਾ ਉਹ ਗੰਨਾ ਚੁੱਕਦੇ ਨੇ ਕਿੰਨੇ ਕਿਸਾਨਾਂ ਨੂੰ ਜਿਹੜੀਆਂ ਕ੍ਰੋਪ ਡਾਇਵਰਸੀਫਿਕੇਸ਼ਨ ਵੱਲ ਜਾ ਕੇ ਚਕੰਦਰ ਦੀ ਖੇਤੀ ਕਰਾ ਰਹੇ ਨੇ ਨਰਵਾਲ ਸਾਹਿਬ ਸਾਨ ਥੋੜੀ ਕਰਦੇ ਪਏ ਆ ਉਹ ਆਪਦਾ ਕਾਰੋਬਾਰ ਚਲਾਉਂਦੇ ਆ ਸਰ ਨਰਵਾਲ ਸਾਹਿਬ ਆਪਣਾ ਕਾਰੋਬਾਰ ਚਲਾਉਂਦੇ ਨੇ ਇੰਪਲੋਇਮੈਂਟ ਦਿੰਦੇ ਨੇ ਇਹਨਾਂ ਤੋਂ ਤਾਂ ਇੰਡਸਟਰੀ ਲਿਆ ਨਹੀਂ ਹੁੰਦੀ ਜਿਹਨਾਂ ਨੇ ਇੰਡਸਟਰੀਆਂ ਲਾਈਆਂ ਹੋਈਆਂ ਨੇ ਜਿਹੜੇ ਕਿ ਕਿਸਾਨਾਂ ਨੂੰ ਸਪੋਰਟ ਕਰ ਰਹੇ ਨੇ ਇਹਨਾਂ ਦੀ ਇੱਕ ਕਣਕ ਝੋਨੇ ਦੀ ਫਸਲ ਤੋਂ ਇਲਾਵਾ ਉਹ ਕਮਾਦ ਦੀ ਫਸਲ ਤੇ ਨਾਲ ਨਾਲ ਜਿਹੜੀ ਚਕੰਦਰ ਹੈ ਇੱਕ ਕ੍ਰੋਪ ਡਾਇਵਰਸੀਫਿਕੇਸ਼ਨ ਦਾ ਇੱਕ ਜ਼ਰੀਆ ਉਹ ਦੇ ਰਹੇ ਨੇ ਉਹ ਇਹਨਾਂ ਤੋਂ ਜਰ ਨਹੀਂ ਹੁੰਦਾ ਨਰਵਾਲ ਸਾਹਿਬ ਮੈਨੂੰ ਇਉਂ ਲੱਗਦਾ ਨਰਵਾਲ ਸਾਹਿਬ ਮੈਨੂੰ ਇਉਂ ਲੱਗਦਾ ਨਾ ਸਾਰੇ ਜਿੰਨੇ ਪੋਲੀਟੀਕਲ ਪਾਰਟੀਆਂ ਤੇ ਬੈਠੀਆਂ ਇਹ ਔਨ ਰਿਕਾਰਡ ਤਾਂ ਨਹੀਂ ਮੰਨਣਗੀਆਂ ਨਾ ਔਨ ਏਅਰ ਕਹਿਣਗੀਆਂ ਇਹ ਮੰਨਦੀਆਂ ਪਈਆਂ ਸੀ ਕਿ ਤੁਹਾਡੀ ਸੀਟ ਹੈ ਤੁਸੀਂ ਲੀਡ ਕਰ ਰਹੇ ਹੋ ਉੱਥੇ ਸਿੰਪਥੀ ਵੋਟ ਵੀ ਤੁਹਾਨੂੰ ਪੈਣੀ ਨਰਵਾਲ ਸਾਹਿਬ ਤੁਸੀਂ ਆਪ ਹੀ ਮੁੱਦਾ ਦੇਤਾ ਨਹੀਂ ਇਹ ਮੁੱਦੇ ਨੂੰ ਚੱਕ ਲੈਣ ਨਾ ਇੱਕ ਕਾਰਨ ਇਹ ਉਸ ਚੀਜ਼ ਦਾ ਕਾਰਨ ਇਲੈਕਸ਼ਨ ਕਮਿਸ਼ਨ ਕੋਲ ਜਾਣ ਲੋਕਾਂ ਦੇ ਕੋਲ ਜਾ ਕੇ ਕਹਿਣ ਇਹ ਕਹਿਣ ਜੋਗੇ ਹੈਗੇ ਆ ਬੁੜੀਆਂ ਨੇ ਇਹਨਾਂ ਨੂੰ ਘਰ ਬੰਨ ਦੇਣਾ ਚਲੋ ਇਹਨਾਂ ਨੂੰ ਠੀਕ ਹੈ ਗਗਨਦੀਪ ਇਲੈਕਸ਼ਨ ਕਮਿਸ਼ਨ ਕੋਲ ਜਾਓ ਨਾ ਤੁਸੀਂ ਸ਼ਿਕਾਇਤ ਕਰੋ ਲੱਗ ਜੂ ਪਤਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਨਹੀਂ ਕਿਪੀ ਜੀ ਅਸੀਂ ਇਲੈਕਸ਼ਨ ਕਮਿਸ਼ਨ ਕੋਲੇ ਜਾਵਾਂਗੇ ਬਿਕੋਜ਼ ਜਿਹੜੀ ਇਹ ਇਲੈਕਸ਼ਨ ਫਾਈਟ ਕਰ ਰਹੇ ਨੇ ਬਹੁਤ ਅਨਫੇਅਰ ਪ੍ਰੈਕਟਿਸਿਸ ਨੂੰ ਅਡਾਪਟ ਕਰ ਰਹੇ ਨੇ ਬਾਕੀ ਮੈਂ ਇਹਨੂੰ ਦੱਸਣਾ ਚਾਹੁੰਦਾ ਕਿ ਇਹ ਕਹਿ ਰਹੇ ਸੀ ਜਿਹੜੇ ਵਾਅਦੇ ਕੀਤੇ ਉਹ ਵਾਅਦੇ ਨਿਭਾਏ ਨਹੀਂ ਮੈਨੂੰ ਲੱਗਦਾ ਇਹਨਾਂ ਨੂੰ 26,000 ਜਿਹੜੀ ਨੌਕਰੀਆਂ ਦਿੱਤੀਆਂ ਸੀ ਪੰਜਾਬੀਆਂ ਨੂੰ ਉਹਨਾਂ ਦਾ ਇਹਨਾਂ ਨੂੰ ਕੋਈ ਆਈਡੀਆ ਨਹੀਂ ਹੈਗਾ ਫਿਰ 300 ਯੂਨਿਟ ਜਿਹੜੇ ਬਿਜਲੀ ਦੇ ਮਾਫ ਹੋਏ ਨੇ 85% ਘਰਾਂ ਦੇ ਬਿੱਲ ਜ਼ੀਰੋ ਆਏ ਨੇ ਸਰ ਦਿਲ ਤੇ ਹੱਥ ਰੱਖ ਕੇ ਕਹਿਣ ਸਾਰੇ ਪੈਨਲਿਸਟ ਕਿ 85% ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਏ ਕਿ ਨਹੀਂ ਆਏ ਫਿਰ 500 ਮੁਹੱਲਾ ਕਲੀਨਿਕ ਜੋ ਅਸੀਂ ਵਾਅਦਾ ਕੀਤਾ ਸੀਗਾ ਸਰ ਉਹ ਪ੍ਰੋਵਾਈਡ ਕੀਤੇ ਅਸੀਂ ਵਾਅਦਾ ਕੀਤਾ ਸੀਗਾ ਚਲੋ ਇੱਕ ਗਗਨਦੀਪ ਦੱਸ ਦਿਓ ਗਗਨਦੀਪ ਤੁਸੀਂ ਬੜੀ ਵਧੀਆ ਕੈਲਕੂਲੇਸ਼ਨ ਕਰਦੇ ਹੋ ਮੈਨੂੰ ਪਤਾ ਇਸ ਗੱਲ ਦਾ ਗਗਨਦੀਪ ਜਿਹੜਾ ਜੂਨ ਪੀਕ ਮਹੀਨਾ ਹੋਊਗਾ ਸਾਰਾ ਗਰਮੀ ਦਾ ਉਦੋਂ ਕਿੰਨੇ ਪਰਸੈਂਟ ਜ਼ੀਰੋ ਬਿੱਲ ਆਊਗਾ ਪੰਜਾਬ ਦੇ ਆਲਮੋਸਟ 80% 80-90% ਚਲੋ ਮੈਂ ਇੱਕ ਛੋਟਾ ਬ੍ਰੇਕ ਲੈ ਲੈਣਾ ਬ੍ਰੇਕ ਤੋਂ ਵਾਪਸ ਆਊਂਗਾ ਮੁੱਦਾ ਕੀ ਹੈ ਅਤੇ ਮੁੱਦਾ ਹੋਣਾ ਕੀ ਚਾਹੀਦਾ ਕਿਸ 'ਤੇ ਡਿਬੇਟ ਹੋਣੀ ਚਾਹੀਦੀ ਹੈ ਜਲੰਧਰ ਜਿਮਨੀ ਚੋਣ ਦੇ ਵਿੱਚ ਮੁੱਦੇ ਸ਼ਾਇਦ ਗਾਇਬ ਕੀਤੇ ਜਾ ਰਹੇ ਆ ਅਤੇ ਜਿਹੜੇ ਇਹੋ ਜਿਹੇ ਇਸ਼ੂ ਸਾਡੇ ਸਾਹਮਣੇ ਆ ਰਹੇ ਆ ਪਰ ਇਹ ਬਹੁਤ ਸੰਜੀਦਗੀ ਵਾਲਾ ਵਿਚਾਰਨ ਵਾਲਾ ਇਸ਼ੂ ਹੈ ਮੁੱਖ ਮੰਤਰੀ ਨੇ ਇਲਜ਼ਾਮ ਲਾਏ ਆ ਅਤੇ ਮੁੱਖ ਮੰਤਰੀ ਨੇ ਜਦੋਂ ਕਿਹਾ ਕਿ ਇਲੈਕਸ਼ਨ ਕਮਿਸ਼ਨ ਕੋਲ ਜਾਵਾਂਗੇ ਫਿਰ ਰਾਣਾ ਗੁਰਜੀਤ ਨੇ ਵੀ ਕਿਹਾ ਮੈਂ ਸਾਹਮਣਾ ਕਰਨ ਨੂੰ ਤਿਆਰ ਹਾਂ ਵਾਪਸ ਆ ਰਹੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਅਤੇ ਵੱਡਾ ਸਵਾਲ ਅਸੀਂ ਪੁੱਛ ਰਹੇ ਹਾਂ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਦੇ ਪੈਸੇ ਵਾਲੀ ਵੀਡੀਓ 'ਤੇ ਘਮਸਾਨ ਦੇ ਪਰਦੇ ਪਿੱਛੇ ਕੀ ਆ ਨਰਵਾਲ ਸਾਹਿਬ ਜਿਵੇਂ ਤੁਸੀਂ ਦੱਸਦੇ ਪਏ ਹੋ ਕਿ ਰਾਣਾ ਗੁਰਜੀਤ ਹਰੀ ਧੀ ਧਿਆਣੀ ਕਹਿ ਕੇ ਉਹਨਾਂ ਨੂੰ ਪਿਆਰ ਦੇ ਰਹੇ ਆ ਵੈਸੇ ਵੀ ਉਹਨਾਂ ਨੇ ਕਿਹਾ ਕਿ ਕਪੂਰਥਲੇ ਦੀ ਹਰ ਜਿਹੜੀ ਧੀ ਹੈ ਉਹਨਾਂ ਦੀ ਧੀ ਹੈ ਨਰਵਾਲ ਸਾਹਿਬ ਉਹ ਪਿਆਰ ਬਹੁਤ ਕਰਦੇ ਰਾਣਾ ਗੁਰਜੀਤ ਜਿਸ ਤਰੀਕੇ ਨਾਲ ਤੁਸੀਂ ਦੱਸਦੇ ਪਏ ਹੋ ਜਿਹੜਾ ਨਾ ਭਤੀਜਾ ਉਹਨੂੰ ਪਿਆਰ ਨਹੀਂ ਕਰ ਸਕੇ ਉਹ ਕਿਹੜਾ ਜੀ ਜਿਹੜਾ ਸਾਡੇ ਕੋਲੇ ਖਬਰ ਆਈ ਹੈ ਕਿ ਹਰਦੀਪ ਸਿੰਘ ਰਾਣਾ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਆ ਉਹ ਭਤੀਜੇ ਉਹਨਾਂ ਦੇ ਦੇਖੋ ਜਿਹੜਾ ਕੋਈ ਕਿਸੇ ਪਾਰਟੀ 'ਚ ਸ਼ਾਮਲ ਹੁੰਦਾ ਹੈ ਜੇ ਅੱਜ ਕੋਈ ਵੀ ਬੰਦਾ ਸ਼ਾਮਲ ਹੋ ਰਿਹਾ ਕਿਸੇ ਵੀ ਪਾਰਟੀ ਦੇ ਵਿੱਚ
हो सकता है। देखो ये इस टाइम ड्रोन की पॉलिटिक्स कर रहे हैं, आले दुआले तुसी जलंधर च किते सरपंचां नूं आके पुछो, उन्हां नूं वीडियोआं दे फोन नहीं आ रहे, उन्हां नूं धमकाया नहीं जा रहा। मैं तुहाडियां सारे गल्लां सहमत होऊंगा नरवाल साहब, पर राणा गुरजीत सिंह दा परिवार सर किसे धमकी तों डर जूगा सर, मैं इह गल मन्नण नूं तैयार नहीं। बोलो सर। क्या मैं तुहानूं इह गल दस्सां, जे कोई गया है जे कोई उन्हां नूं जे लगदा कि नहीं नहीं मैनूं दस्स दिओ ना सर, इह इत्थे सीएम साहब ने शामिल करवाया हरदीप सिंह राणा, राणा गुरजीत सिंह दा भतीजा है या नहीं सर, इह दस्स दिओ ना। नहीं देखो भतीजे तो इदा बहुत आ जाते हैं, चलो हो सकता दिल्ली वाले दा कल्चर ना हो, दिल्ली तो थोड़ी आए है, जा दिल्ली ने थोड़ी कहता भी हाँ बोल दो भाई बयान दे दो, दिल्ली ने थोड़ी कहता भगवंत मान नु, भगवंत मान नु आप नु नहीं पता लगता सर, पांच कोठियां रखियां है, पहला सीएम है जिन्हें पांच कोठियां रखियां अपने नाम ते, पहला सीएम है 122 गड्डियां रखने वाला। करो ना सर शिकायत, करो ना, क्यों नहीं करते पिंदरवाल साहब, करो ना शिकायत। नहीं जिदा यह करते पे ने कर, असी तो दसते पे हाँ प्रशासन की दुरवरतों, ਜਿਹੜੀਆਂ ਸਾਡੀਆਂ ਸਰਕਾਰੀ ਕੋਠੀਆਂ ਪੰਜਾਬ ਦੇ ਲੋਕਾਂ ਦੇ ਟੈਕਸ ਪੇਅਰਾਂ ਦੀ ਪੈਸੇ ਦੀ ਦੁਰਵਰਤੋਂ ਇਸ ਟਾਈਮ ਆਮ ਆਦਮੀ ਪਾਰਟੀ ਜ਼ੋਰਾਂ ਸ਼ੋਰਾਂ ਤੇ ਕਰ ਰਹੀ ਹੈ। ਠੀਕ ਹਾਂ ਹਾਂ ਬੋਲੋ ਲੋਕੇਸ਼ ਨਾਲ ਸਰ, ਮੈਂ ਆ ਰਿਹਾ ਵਾਪਸ ਆਉਂਗਾ ਆਊਂਗਾ ਨਰਵਾਲ ਸਾਹਿਬ। ਹਾਂ ਮਿਸਟਰ ਨਾਰੰਗ ਕੇਪੀ ਜੀ, ਗੱਲ ਇਦਾਂ ਆ ਕਿ ਦੇਖੋ ਨਰਵਾਲ ਸਾਹਿਬ ਨੇ ਇੱਕ ਗੱਲ ਤਾਂ ਮੰਨ ਲਈ ਆ ਵੀ ਸਾਡਾ ਕਲਚਰ ਆ, ਅਸੀਂ ਵੀ ਉਹੀ ਕਹਿ ਰਹੇ ਵੀ ਇਹਨਾਂ ਦਾ ਕਲਚਰ ਆ, ਕਲਚਰ ਸਾਰੋ ਪੰਜਾਬ ਦਾ ਕਲਚਰ ਕਹਿ ਰਹੇ ਸਰ ਲੋਕੇਸ਼ ਨਾਲ ਸਾਹਿਬ, ਆਪਾਂ ਇਦਾਂ ਨਾ ਕਰੀਏ ਨਾ ਸਰ। जो मर्जी पर्दा पाई जान, पर एक चीज है कि मीडिया के सामने पैसे दिंदे फड़े गए, आम आदमी पार्टी ने सही इल्जाम लाया नारंग साहब। नहीं नहीं केपी जी मेरी गल पूरी सुन लो, मैं तुहाडी गल सुन रहा सर, आम आदमी पार्टी ने सही इल्जाम लाया, मैं उत्थे आ रहा सर, उत्थे आ रहा। बोलो इन्हां तो हल्की गल कीती भगवंत सिंह मान ने कि भाई जे तुसी देख लिया वायलेशन हुई तुसी कंप्लेंट करो, मीडिया चार चीज की सनसनी क्यों मचा दिंदे हो, क्योंकि ये सोशल मीडिया की पार्टी आ, इन्हां नूं सवाए रौला पाण तो तमाशबीनी तो होर कोई काम नहीं हैगा। जे उन्होंने वायलेशन कीती आ तो भगवंत मान साहब ने किहड़ा अच्छा काम कीता है, तो दोनों ए और बी टीमां ही ने ना, क्योंकि जो कांग्रेस अज तक तुसी नारा साहब सोच के आए हो कि ए बी टीम बोली जाना बस जो मर्जी हो जाए। केपी जी जो जो कांग्रेस करती सी वही आम आदमी पार्टी कर रही है ना जी, सरकारी मशीनरी नु पहला ए मिसयूज करदे सी, आम आदमी पार्टी कर रही है, क्योंकि इन्हां नु पता वो किदा यूज करते सीगे, तो हुण गगन जी वही चीजा कर रहे ने, क्योंकि इन्हां ने उही कुछ करना वा जो कांग्रेस दे करदे सीगे। और गगन जी नु ये पुछण वाला कोई होवे कि तुसी संविधान दीआं गल्लां करदे हो, ईवीएम ते तुसी बोलदे हो, जे ईवीएम दे सिर ते ही तुहाडे 92 विधायक चुन के आए ने, इहदा मतलब तुहाडे 92 विधायकां दी चोण गलत होई आ, तुसी इह कहना चाहुंदे हो कि चुनाव आयोग ने जे तुहानूं ठीक ठाक देते तो गलत कर दिता। थोड़ा जिहा डिबेट ते बैठन लगे गगन जी, सब कुछ देखना मठाड़ू साहब, जिम्मेवारी किंदी है? मैं तां आप कह रहा जो सेंटर दी सरकार दे ਜਿਹੜੇ ਵੱਡੇ ਅਹੁਦੇਦਾਰ ਆ ਉਹ ਇਹ ਗੱਲ ਕਹਿਣਗੇ ਭਗਵੰਤ ਮਾਨ ਬਿਲਕੁਲ ਸਹੀ ਸਰਕਾਰ ਕੰਮ ਕਰ ਰਹੀ ਆ, ਫਿਰ ਇਲੈਕਸ਼ਨ ਕਮਿਸ਼ਨ ਕਿਉਂ ਕਾਰਵਾਈ ਕਰੇਗਾ? ਫਿਰ ਤਾਂ ਸਾਡੇ ਵਰਗੇ ਨੇ ਰੌਲਾ ਹੀ ਪਾਉਣਾ ਵੀ ਭਾਈ ਆਹ ਹੋ ਰਿਹਾ ਗਲਤ, ਇਸ ਤੇ ਧਿਆਨ ਦਿਓ। ਅਸੀਂ ਕੰਪਲੇਂਟ ਕੀਤੀ ਹੈ, ਦੋ ਕੰਪਲੇਂਟਾਂ ਕੀਤੀਆਂ ਸੀ ਕਿ ਇਹਨਾਂ ਨੇ ਜਿਹੜੇ ਸਰਪੰਚਾਂ ਨੂੰ ਧਮਕਾਇਆ ਤੇ ਪੰਚਾਂ ਨੂੰ ਧਮਕਾਇਆ ਤੇ ਇਹ ਸਰਕਾਰੀ ਮਸ਼ੀਨਰੀ ਦੁਰਵਰਤੋਂ ਕਰ ਰਹੇ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ, ਹੋਣੀ ਚਾਹੀਦੀ ਹੈ ਕਾਰਵਾਈ। ਔਰ ਜਿਹੜੀ ਗੱਲ ਅਸੀਂ ਪਹਿਲਾਂ ਮੈਂ ਇਹਨਾਂ ਨੂੰ ਪਹਿਲਾਂ ਜਿਹੜੀ ਗੱਲ ਕਹਿ ਕੇ ਹਟਿਆ ਸੀ, ਜਿਹੜੀ ਆਪਣੇ ਗਗਨ ਜੀ ਨੇ ਇੱਕ ਗੱਲ ਕਹੀ ਹੈ, ਕਹਿੰਦੇ ਜਿਹੜੀ ਮਾਡਲ ਕੋਡ ਆਫ ਕੰਡਕਟ ਦੀ ਵਾਇਲੇਸ਼ਨ ਹੋ ਰਹੀ ਹੈ। ਮੈਨੂੰ ਕੇਪੀ ਜੀ ਇੱਕ ਗੱਲ ਦੱਸੋ,
मानयोग मुख्यमंत्री साहब जिहड़ा हैगा दलित इलाका हैगा ज्यादा दलित वोट प्रभावित होता है और वो जिहड़े बयान दे रहे ने हुण जो ऐलान कर रहे ने कि 1 तरीक नूं 1 मई नूं मजदूर दिवस की छुट्टी होया करेगी और दलित दलित जिहड़े युवक ने नौजवान ने उन्होंने असी नौकरियां देवांगे ये गल कित्थे जांदी आ ਜਦੋਂ ਇਲੈਕਸ਼ਨ ਹੋਊਗਾ ਤਾਂ ਜੁੜੂਗੀ ਨਾ ਕਿ ਵੀ ਜੀ ਜਦੋਂ ਇਲੈਕਸ਼ਨ ਹੋਊ ਮੈਨੂੰ ਗੱਲ ਦੱਸੋ ਦੂਸਰੀ ਗੱਲ ਮੈਨੂੰ ਲੱਗਦਾ ਸੀ ਨਾਰੰਗ ਸਾਹਿਬ ਗੱਲ ਕਰਨਗੇ ਦੂਸਰੀ ਗੱਲ ਅਗਰ ਆਪਾਂ ਮਰਿਆਦਾ ਦੀ ਇਹ ਗੱਲ ਕਰ ਰਹੇ ਸੀ ਨਾਰੰਗ ਸਾਹਿਬ ਪੂਰੇ ਦੇਸ਼ ਦੇ ਵਿੱਚ ਜਿਹੜਾ ਤਿਰੰਗਾ ਹੈ ਫਲੈਗ ਹੈ ਆਪਣਾ ਝੁਕਾ ਕੇ ਰੱਖਿਆ ਗਿਆ 2 ਦਿਨ ਉਹਦਾ ਮਤਲਬ ਕੀ ਹੁੰਦਾ ਹੈ ਜਦੋਂ ਤਿਰੰਗਾ ਝੁਕਿਆ ਹੋਵੇ ਤਾਂ ਰੋਡ ਸ਼ੋਅ ਵਗੈਰਾ ਜਿਸ ਤਰ੍ਹਾਂ ਭਗਵੰਤ ਮਾਨ ਜੀ ਜਾ ਕੇ ਉੱਥੇ ਸਪੀਚਾਂ ਕਰ ਰਿਹਾ ਰੋਡ ਸ਼ੋਅ ਕਰ ਰਿਹਾ ਵੈਸੀ ਸ਼ੋਭਾ ਨਹੀਂ ਦਿੰਦੀ ਵੈਸੇ ਤਾਂ ਇਹ ਕਹਿੰਦੇ ਅਸੀਂ ਤਿਰੰਗਾ ਯਾਤਰਾ ਕੱਢਦੇ ਹਾਂ ਭਾਰਤ ਉਹ ਉੱਥੇ ਗਾਣੇ ਲਗਾਉਂਦੇ ਆ ਕਿ ਮੇਰਾ ਰੰਗ ਦੇ ਬਸੰਤੀ ਚੋਲਾ ਪਹਿਲਾਂ ਲਾਉਂਦੇ ਰਹੇ ਆ ਗਾਣੇ ਇਹੋ ਜਿਹੇ ਗਾਣਿਆਂ ਨੂੰ ਪ੍ਰਮੋਟ ਕਰਦੇ ਆ ਜਿਹੜੇ ਰਾਸ਼ਟਰੀ ਗੀਤ ਲਗਾ ਲਓ ਠੀਕ ਹੈ ਤਿਰੰਗੇ ਦਾ ਸਨਮਾਨ ਕਰਦੇ ਆ ਪਰ ਇੱਥੇ ਕੀ ਹੋਇਆ ਇਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਸੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਿ ਪੂਰੇ ਦੇਸ਼ ਦੇ ਵਿੱਚ ਸੋਗ ਦੀ ਲਹਿਰ ਹੈ ਤਿਰੰਗਾ ਝੁਕਾਇਆ ਹੋਇਆ ਤੇ ਸਾਨੂੰ ਅੱਜ ਦੇ ਦਿਨ ਤੋਂ ਗਰੇਜ ਕਰਨਾ ਚਾਹੀਦਾ ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹ ਕੋਈ ਬਾਲੀਆਂ ਜਿਹੜੀਆਂ ਸਿਆਣ ਵਾਲੀਆਂ ਗੱਲਾਂ ਨਹੀਂ ਆ ਚਲੋ ਠੀਕ ਹਾਂ ਗਗਨ ਜੀ ਬੋਲੋ ਕੀ ਕਹਿਣਾ ਚਾਹ ਰਹੇ ਮੈਂ ਆ ਰਿਹਾ ਨਰਵਾਲ ਸਾਹਿਬ केपी जी टेक्निकली नरंग जी कह रहे ने कि जिहड़ा स्टेट इलेक्शन कमिशन की जिम्मेदारी है मैं उन्होंने दसना चाहना जो भी MLA दे इलेक्शन होंगे ने MP दे इलेक्शन होंगे ने उन्दे विच स्टेट इलेक्शन की जिम्मेदारी नहीं रहिंदी सेंटर दे इलेक्शन कमिशन की जिम्मेदारी रहिंदी है सर उही रिस्पोंसिबल ने स्टेट इलेक्शन कमिशन जिहड़ी चुनाव करवाउंदा उह पंचायतां दी करवाउंदा ते लोकल बॉडी की चुनाव करवाउंदा सर उह स्टेट इलेक्शन कमिशन एक अलग बॉडी है मिसलीड करन की कोशिश ना करो बाकी सर तुसीं लोकतंत्र दीआं गल्लां करदे हो सत्यपाल मलिक जी ने थोड़े ते इन्ने संगीन इल्जाम लाते तुसीं हुण उहनां दे पिछे भी CBI छड्डती सुप्रीम कोर्ट ने तुसी वकील हो तुहानूं किन्ने वारी फटकार लाई है इन्हां नूं इह कहिंदे आ कि इह CBI दा मिसयूज करदे ने ED दा मिसयूज करदे ने तुसी संवैधानिक बॉडी क्यों नहीं बना रहे अपना डिबेट दा इशू है नहीं सर गगन जी मैं कर लूंगा सर डिबेट ते बहुत वार डिबेट कीती मैं अज इशू है नहीं सर कृपा करके आप डीरेल ना करिए प्लीज मेरी बेनती है एक छोटा ब्रेक लूंगा ब्रेक तो वापस आवेंगे बहुत सारे सवाल है नोट के बदले वोट सच है की है तो उस सच से असी बहस कर रहे हैं कि सच के असल विच तत्थ किंदे कोले हैगे आ जने वापस आ रहे एक और फिर थोड़ा स्वागत करते हैं नोट के बदले वोट सच की है तो असं वाला सवाल यह पूछ रहे हैं कांग्रेसी विधायक राणा गुरजीत सिंह के पैसे वाली वीडियो से कमसान के परदे पिछे की है नरवाल साहब राणा गुरजीत सिंह उत्थे दे इंचार्ज भी ने तुहाडे हाँ जी ते नरवाल साहब हुण पार्टी राणा गुरजीत सिंह की पिठ से तो खड़ी है राणा गुरजीत सिंह हुण कहना की चाहते हैं जां इलेक्शन कमीशन को जाके सारा नितारा होगा राणा गुरजीत सिंह जी बब्बर शेर बंदा है पिछले मार्च तक दिया पेमेंटा हुई अगली मार्च आ गई मार्च तो बाद अगली मार्च आने जा रही है नरवाल साहब मैं दोनों सवाल लै रहे हूं इकट्ठे 51,000 रुपए का शगन स्कीम जी अकाली दल वे चली सी अकाली BJP सरकार वे एक तो वह तो एक जरा कह रहे 1,000 रुपया औरतों को देना यह सर हम और आम आदमी पार्टी नहीं दे रही तुम कह रहे हो तुम दोगे सर दोनों चीजा देखो जो जिन्हें हम सरकार ने गरंटी ली सी 1,000 रुपया देने की असं तो देंगे सके साकार वे 51,000 रुपया देखो 21,000 तो 51,000 रुपया साड़ी सरकार वेले वधाया गया जी शगन स्कीम है जो 51,000 रुपया साड़ी सरकार दे रही थी मेरा सवाल है नरवाल साहब उन्होंने जोड़िया के जवाक हो गए बाद जाके कद जाके उन्होंने पैसे मिले है शगन राशिया याद करो नरवाल साहब बहुत स्टोरीज आईया साडे कोले
ਜਿਹੜੀਆਂ ਸਟੋਰੀਆਂ ਤੁਸੀਂ ਚੈੱਕ ਕਰ ਸਕਦੇ ਹੋ ਪਿਛਲੇ ਸਾਲ ਦੀਆਂ ਵੀ ਸਟੋਰੀਆਂ ਚੈੱਕ ਕਰ ਸਕਦੇ ਹੋ। ਮੈਂ ਆਪ ਦਬਾਉਂਦਾ ਰਿਹਾ, ਕਿਹੜੀ ਗੱਲ ਕਰਦੇ ਹੋ ਜੀ, ਮੈਂ ਆਪ ਕਰਵਾਉਂਦਾ ਰਿਹਾ ਪਿੰਡਾਂ ਤੇ ਜਾ ਕੇ ਲੋਕਾਂ ਦੇ ਕੰਮ। ਇਹ ਏਦਾਂ ਦੀ ਕਿਹੜੀ ਗੱਲ ਆ ਕੇ ਪੁੱਛੋ ਪਿੰਡਾਂ ਵਾਲਿਆਂ ਲੋਕਾਂ ਨੂੰ ਮਿਲੇ ਨੀ? ਤੁਹਾਡੇ ਵੇਲੇ ਸਾਰੇ ਭੁਗਤਾਨ ਹੋਇਆ ਹੋਇਆ ਸੀਗਾ? ਕੀਤੇ ਅਸੀਂ, ਹੋਏ ਆ ਸਾਰੇ ਭੁਗਤਾਨ ਹੋਏ। ਚਲੋ, ਕੌਣ ਕਹਿੰਦਾ ਨਹੀਂ ਹੋਏ? ਤੁਸੀਂ ਦਿਖਾ ਦਿਓ ਇੱਕ ਬੰਦਾ। ਮਠਾੜੂ ਸਾਹਿਬ ਮਸਲਾ ਹੁਣ ਇਹ ਹੈ, ਸਿਰਫ ਸ਼ਗਨ ਦਾ ਮਸਲਾ ਹੈ, ਇਹ ਸ਼ਗਨ ਨੂੰ ਸਾਰਾ ਰੰਗ ਹੋਰ ਦੇਤਾ। ਮਠਾੜੂ ਸਾਹਿਬ ਆਪਾਂ ਡਿਬੇਟ ਸਮਾਪਤ ਕਰੀਏ ਨਾ, ਕੀ ਲੈਣਾ ਆਪਾਂ ਇਹੋ ਜਿਹੀ ਡਿਬੇਟ ਛੇੜ ਕੇ? ਪਿਛਲੀ ਗੱਲ ਪਤਾ ਕੀ ਹੈ, ਦੇਖੋ ਆਪਾਂ ਡਿਬੇਟ ਕਿਸ ਮੁੱਦੇ ਤੇ ਕਰ ਰਹੇ ਹਾਂ ਅੱਜ? ਆਪਾਂ ਗੱਲ ਕਰ ਰਹੇ ਹਾਂ, ਉਹ ਕਹਿੰਦੇ ਅਸੀਂ ਸ਼ਗਨ ਦਿੱਤਾ ਸੀ, ਉਹ ਕਹਿੰਦੇ ਵੋਟ ਖਰੀਦ ਲਈ। ਹੁਣ ਇਹ ਮਸਲਾ ਆਪਾਂ ਨੂੰ ਸਮਝ ਨਹੀਂ ਆ ਰਿਹਾ ਕਿ ਉਹਨਾਂ ਨੇ ਸ਼ਗਨ ਦਿੱਤਾ ਸੀ ਤੇ ਉਹਨਾਂ ਨੇ ਵੋਟ ਖਰੀਦੀ ਹੈ। ਪਰੰਤੂ ਇੱਕ ਗੱਲ ਬੜੀ ਕਲੀਅਰ ਹੈ, ਤੁਸੀਂ ਜਿਹੜੀ ਮੈਂ ਪਹਿਲਾਂ ਗੱਲ ਤੁਹਾਡੀ ਨੋਟ ਕੀਤੀ, ਤੁਸੀਂ ਇੱਕ ਗੱਲ ਕੀਤੀ ਸ਼ੁਰੂ ਤੋਂ, ਤੁਸੀਂ ਕਿਹਾ ਕਿ ਅਸਲ ਮੁੱਦਿਆਂ ਤੋਂ ਤਾਂ ਨਹੀਂ ਭਟਕਾਇਆ ਜਾ ਰਿਹਾ ਕਿਤੇ। ਬਿਲਕੁਲ, ਅੱਜ ਜਿਹੜੇ ਗਰੀਬਾਂ ਦੇ ਕਾਰਡ ਕੱਟੇ ਜਾ ਰਹੇ ਆ ਉਹ ਗੱਲ ਨਹੀਂ ਹੋ ਰਹੀ, ਹਜ਼ਾਰ ਹਜ਼ਾਰ ਰੁਪਏ ਦੀ ਗੱਲ ਨਹੀਂ ਹੋ ਰਹੀ, ਲਾਅ ਐਂਡ ਆਰਡਰ ਤੇ ਗੱਲ ਨਹੀਂ ਹੋ ਰਹੀ ਕਿ ਲਾਅ ਐਂਡ ਆਰਡਰ ਦੀ ਹਾਲਤ ਕਿਹੋ ਜਿਹੀ ਹੋਈ ਪਈ ਆ ਔਰ ਕਿਸ ਤਰ੍ਹਾਂ ਦੀਆਂ ਵਾਰਦਾਤਾਂ ਹੋਈ ਜਾਂਦੀਆਂ ਪੰਜਾਬ ਦੇ ਵਿੱਚ, ਇਹਨਾਂ ਦੀਆਂ ਗੱਲਾਂ ਤੇ ਕੋਈ ਗੱਲ ਨਹੀਂ ਹੋ ਰਹੀ, ਔਰ ਜੋ ਇਹ ਗਰੰਟੀਆਂ ਦਿੱਤੀਆਂ ਸੀ ਉਹਨਾਂ ਤੇ ਕੋਈ ਗੱਲ ਨਹੀਂ ਹੋ ਰਹੀ। ਗੱਲ ਕਿਸ ਤੇ ਹੋ ਰਹੀ ਹੈ? ਭਾਈ ਤੂੰ ਸ਼ਗਨ ਦੇ ਕੇ ਆਇਆ ਸੀ ਕਿ 500 ਰੁਪਏ ਦੀ ਵੋਟ ਖਰੀਦਦਾ ਸੀ। ਮੈਨੂੰ ਤਾਂ ਇਹ ਲੱਗਦਾ ਕਿਤੇ ਆਮ ਆਦਮੀ ਪਾਰਟੀ ਦੇ ਪਿੱਛੇ ਬੀਬੀਆਂ ਨਾ ਪੈ ਜਾਣ ਵੀ ਭਾਈ ਤੁਸੀਂ ਹਜ਼ਾਰ ਰੁਪਏ ਦਾ ਦਿੱਤਾ ਨਹੀਂ, ਉੱਪਰੋਂ ਸਾਡੀਆਂ ਬਦਨਾਮੀ ਕਰਦੇ ਹੋ ਵੀ ਅਸੀਂ ਪੈਸੇ ਲੈ ਕੇ ਵੋਟਾਂ ਪਾਉਣੇ ਆ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹੋ ਜਿਹੇ ਮੁੱਦੇ ਨਹੀਂ ਚਾਹੀਦੇ। ਮੁੱਦੇ ਚਾਹੀਦੇ ਆ ਕਿ ਤੁਸੀਂ ਪੰਜਾਬ ਵਾਸਤੇ ਇੱਕ ਸਾਲ ਦੇ ਵਿੱਚ ਕੀ ਡਿਲੀਵਰ ਕੀਤਾ, ਪੰਜਾਬ ਨੂੰ ਪੰਜਾਬ ਦੇ ਲੋਕਾਂ ਨੂੰ ਕੀ ਡਿਲੀਵਰ ਕੀਤਾ, ਕਿੰਨਾ ਕਹਿ ਕੇ ਆਏ ਸੀ ਤੇ ਕਿੰਨਾ ਕਰ ਚੁੱਕੇ। ਸੋ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਮਠਾੜੂ ਸਾਹਿਬ ਤੁਸੀਂ ਵਕੀਲ ਵੀ ਹੋ, ਨਾਰੰਗ ਸਾਹਿਬ ਵਕੀਲ ਹੈ, ਮਠਾੜੂ ਸਾਹਿਬ ਮੇਰਾ ਇੱਕ ਸਵਾਲ ਹੈ, ਬਹੁਤ ਸੰਜੀਦਗੀ ਵਾਲਾ ਸਵਾਲ ਹੈ ਸਰ। ਸਰ ਜਿਹੜੀ ਉਹ ਔਰਤ ਹੈ, ਜਿਹੜੀ ਉਹ ਲੇਡੀ ਹੈ ਜਿਹਨੂੰ ਇਹ ਸ਼ਗਨ ਦਿੱਤਾ ਜਾ ਰਿਹਾ ਜਾਂ ਨੋਟ ਦਿੱਤੇ ਜਾ ਰਹੇ, ਜੋ ਵੀ ਇਲਜ਼ਾਮ ਲੱਗ ਰਹੇ ਆ, ਉਹ ਇਸ ਵਕਤ ਕੀ ਸੋਚਦੀ ਹੋਊਗੀ, ਉਹਦੀ ਮਾਨਸਿਕ ਸਥਿਤੀ ਕੀ ਹੋਊਗੀ, ਉਹਦੇ ਬਾਰੇ ਕਦੇ ਕਿਸੇ ਨੇ ਸੋਚਿਆ? ਮੈਂ ਉਹੀ ਤੇ ਗੱਲ ਕਰ ਰਿਹਾ ਕੇ ਪੀ ਜੀ, ਉਹਦੀ ਇਕੱਲੀ ਦੀ ਮਾਨਸਿਕ ਸਥਿਤੀ ਨਹੀਂ। ਅੱਜ ਆਪਣਾ ਜਿਹੜੇ ਚੈਨਲਾਂ ਦੇ ਉੱਪਰ ਜਿਸ ਤਰ੍ਹਾਂ ਦਾ ਵਰਤਾਰਾ ਚੱਲ ਰਿਹਾ, ਉਹ ਪੰਜਾਬ ਦੀ ਹਰ ਇੱਕ ਧੀ ਹਰ ਇੱਕ ਭੈਣ ਉਹ ਸਾਰੀਆਂ ਸੋਚਣ ਤੇ ਮਜਬੂਰ ਹੋਣਗੀਆਂ ਬਈ ਆਹ ਕਿਹੜੀ ਸਾਨੂੰ ਲੈ ਕੇ ਪੋਲਿਟਿਕਸ ਦੇ ਵਿੱਚ ਚੱਲ ਰਿਹਾ ਕੰਮ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਚਲੋ ਮੈਂ ਨਹੀਂ ਕਹਿੰਦਾ ਕਿ ਰਾਣਾ ਕੇ ਪੀ ਗਲਤ, ਰਾਣਾ ਗੁਰਜੀਤ ਸਹੀ ਹੈ, ਹੋ ਸਕਦਾ ਉਹਨਾਂ ਨੇ ਗਲਤ ਕੀਤਾ ਹੋਵੇ, ਪਰੰਤੂ ਆਪਾਂ ਡਿਬੇਟ ਕਿਸ ਮਸਲੇ ਤੇ ਕਰ ਰਹੇ ਹਾਂ? ਜਦੋਂ ਕਿ ਇਹਨਾਂ ਨੇ ਸਾਡੀ ਇੱਕ ਗੱਲ ਦਾ ਜਵਾਬ ਨਹੀਂ ਦਿੱਤਾ। ਮੈਂ ਇਹਨਾਂ ਨੂੰ ਪੁੱਛਿਆ ਸੀ ਪਹਿਲੇ ਵਾਰੀ ਗਗਨ ਜੀਆਂ ਨੂੰ ਕਿ ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਤੁਹਾਡੇ ਅਰਵਿੰਦ ਕੇਜਰੀਵਾਲ, ਤੁਹਾਡੇ ਭਗਵੰਤ ਮਾਨ ਜੀ ਇੱਕ ਗੱਲ ਕਹਿੰਦੇ ਸੀ ਕਿ ਸਾਡਾ ਕੰਮ ਬੋਲਦਾ, ਹਮਾਰਾ ਕੰਮ ਬੋਲਤਾ ਹੈ, ਅਗਰ ਅਸੀਂ ਕੰਮ ਕੀਤਾ ਹੋਏਗਾ ਤਾਂ ਸਾਨੂੰ ਵੋਟ ਪਾ ਦੇ, ਨਹੀਂ ਤਾਂ ਜਮਾ ਨਾ ਪਾਇਓ। ਫਿਰ ਉੱਥੇ ਤੁਸੀਂ ਕਿਉਂ ਨਿੱਕੇ ਨਿੱਕੇ ਸ਼ਿਕਾਇਤਾਂ ਦੇ ਵਿੱਚ ਪਏ ਹੋ, ਕਿਉਂ ਤੁਸੀਂ ਵੋਟਾਂ ਮੰਗਦੇ ਹੋ? ਅਗਰ ਤੁਸੀਂ ਇੱਕ ਸਾਲ ਵਧੀਆ ਕੰਮ ਕੀਤਾ ਹੈ ਤੁਹਾਨੂੰ ਲੋਕ ਕਿਉਂ ਵੋਟਾਂ ਦਿੱਤਣਗੇ? ਨਾਰਾ ਸਾਹਿਬ ਆਪਾਂ ਤਾਂ ਇਹ ਪੂਰੇ ਜਿਹੜਾ ਵੋਟਰ ਹੈਗਾ ਉਹਨੂੰ ਕਟਹਿਰੇ 'ਚ ਖੜਾ ਕਰਤਾ। ਨਾਰਾ ਸਾਹਿਬ ਮੈਂ ਉਸ ਲੇਡੀ ਦੀ ਵੀ ਗੱਲ ਕਰ ਰਿਹਾ, ਉਹਦੀ ਮਾਨਸਿਕ ਸਥਿਤੀ ਕੀ ਹੋਊਗੀ? ਅਸੀਂ ਡਿਬੇਟਸ ਉਹਨਾਂ ਇਸ਼ੂਸ 'ਤੇ ਕਰਦੇ ਪਏ ਹਾਂ ਵੀ ਉਹ ਵਕਾਊ ਹੈ ਜੀ, ਰਾਣਾ ਗੁਰਜੀਤ ਨੇ ਪੈਸੇ ਦਿੱਤੇ ਜੀ, ਇਹ ਪੋਲਿਟਿਕਸ ਸਰ ਕਿਤੇ ਕਿਹੜੇ ਪਾਸੇ ਜਾ ਰਹੀ ਹੈ? ਨਾਰਾ ਸਾਹਿਬ ਦੇਖੋ ਕੇਪੀ ਜੀ, ਜੋ ਵੀ ਪੋਲਿਟਿਕਸ ਹੋ ਰਹੀ ਹੈ, ਹੋ ਤਾਂ ਰਾਣਾ ਗੁਰਜੀਤ ਦੇ ਉਸ ਨੋਟ ਵਾਲੇ ਵੀਡੀਓ ਕਰਕੇ ਹੋ ਰਹੀ ਹੈ ਨਾ, ਪਰ ਮੈਂ ਇੱਕ ਗੱਲ ਦਾ ਜਵਾਬ ਜ਼ਰੂਰ ਨਰਵਾਲ ਸਾਹਿਬ ਨੂੰ ਦੇਣਾ ਚਾਹੂੰਗਾ ਕਿ ਨਾ ਤਾਂ ਤੁਸੀਂ ਇਕੱਲੇ ਪੰਜਾਬੀ ਹੋ ਜਿਹੜੇ ਉੱਥੇ ਕੰਪੇਨ ਕਰ ਰਹੇ ਹੋ, ਬਾਕੀ ਪਾਰਟੀਆਂ ਦੇ ਲੀਡਰ ਵੀ ਉੱਥੇ ਕੰਪੇਨ ਕਰ ਰਹੇ, ਉਹਨਾਂ ਦਾ ਵੀ ਉੱਥੇ ਸ਼ਰੀਕਾ ਰਿਸ਼ਤੇਦਾਰੀ ਭਾਈਚਾਰਾ ਹੈਗਾ, ਪਰ ਇਹੋ ਜਿਹੀ ਜਿਹੜੀ ਹਰਕਤ ਹੈ ਤੁਹਾਡੀ ਪਾਰਟੀ ਤੋਂ ਉਹੀ ਉਮੀਦ ਕੀਤੀ ਜਾ ਸਕਦੀ ਆ, ਔਰ ਉਹਨੂੰ ਜਿਹੜਾ ਸੰਸਨੀ ਖੇਜ ਬਣਾ ਕੇ ਜਿਹੜਾ ਬੀਬੀਆਂ ਦਾ ਅਪਮਾਨ ਕਰ ਰਹੇ ਆ ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਰ ਰਹੇ ਆ ਆਮ ਆਦਮੀ ਪਾਰਟੀ ਦੇ। ਔਰ ਇਸ ਸਾਰੇ ਦੇ ਵਿੱਚ ਦੇਖੋ ਸ਼ਗਨ ਦਿੱਤਾ ਜਾਂ ਕੀ ਦਿੱਤਾ ਇਹ ਨਹੀਂ ਪਤਾ, ਪਰ ਆਪਾਂ ਇਹ ਦੇਖੀਏ ਵੀ ਆਪਾਂ ਨਮੋਚੀ ਦਾ ਕੈਸਾ ਮਾਹੌਲ ਬਣਾ ਤਾ, ਉਹਦੇ ਲਈ ਇਹ ਦੋਨੋਂ ਏ ਔਰ ਬੀ ਟੀਮਾਂ ਜ਼ਿੰਮੇਵਾਰ ਨੇ। ਇਹਨਾਂ ਨੇ ਜਲੰਧਰ ਦੀ ਜ਼ਿਮਨੀ ਚੋਣ ਦਾ ਉਹਦੇ 'ਚ ਐਸੇ ਲੋਅਰ ਲੈਵਲ 'ਤੇ ਰਾਜਨੀਤੀ ਕਰ ਰਹੇ ਨੇ ਕਿ ਜਿਹਦੇ ਨਾਲ ਜਿਹੜਾ ਆਮ ਜਨਤਾ ਆ, ਆਮ ਬੀਬੀਆਂ ਨੇ, ਉਹ ਸੋਚਣ ਲਈ ਮਜਬੂਰ ਹੋ ਗਈਆਂ ਨੇ ਕਿ ਜੇ ਵੀ ਇਹੋ ਜਿਹਾ ਵਤੀਰਾ ਹੋਊਗਾ ਤਾਂ ਅਸੀਂ ਵੱਲ ਤਾਂ ਫਿਰ ਤਾਂ ਕਿਸੇ ਨਾਲ ਗੱਲ ਵੀ ਨਹੀਂ ਕਰ ਸਕਾਂਗੇ। ਨਿਸ਼ਚਿਤ ਤੌਰ 'ਤੇ ਦੋਨੋਂ ਜ਼ਿੰਮੇਵਾਰ, ਦੇਖੋ ਚੋਣ ਕਮਿਸ਼ਨ ਕਾਰਵਾਈ ਕਰੇਗਾ, ਕੇ ਪੀ ਜੀ ਨਹੀਂ ਕਰੇਗਾ, ਮੈਂ ਉਹਦੇ ਨਾਲ ਨਹੀਂ ਕਸਨ, ਪਰ ਜਿਹੜੀ ਇਹ ਉਹਨਾਂ ਦੀ ਉਸ ਲੇਡੀਜ਼ ਦੀ ਹੱਦ ਤੱਕ ਹੋਈ ਹੈ, ਜੋ ਉਹਦਾ ਮੁਹੱਲੇ ਦੇ ਵਿੱਚ ਜੋ ਹਾਲ ਹੋਏਗਾ, ਜੋ ਉਹਦੇ ਵਾਰਡ ਦੇ ਵਿੱਚ ਜੋ ਹਾਲ ਹੋਏਗਾ, ਜੋ ਲੋਕੈਲਿਟੀ ਦੇ ਵਿੱਚ ਜੋ ਹਾਲ ਹੋਏਗਾ, ਕਿਆ ਉਹਦੀ ਭਰਪਾਈ ਨਰਵਾਲ ਸਾਹਿਬ ਔਰ ਭਗਵੰਤ ਮਾਨ ਸਾਹਿਬ ਕਰ ਪਾਣਗੇ? ਠੀਕ। ਨਰਵਾਲ ਸਾਹਿਬ ਇੱਕ ਬੜਾ ਸਧਾਰਨ ਸਵਾਲ, ਨਰਵਾਲ ਸਾਹਿਬ ਜੇ ਸਰ ਤੁਸੀਂ ਇੰਨੇ ਹੀ ਸੱਚੇ ਹੋ, ਤੁਸੀਂ ਕਹਿੰਦੇ ਹੋ ਬੱਬਰ ਸ਼ੇਰ ਹੈ ਸਾਡਾ ਰਾਣਾ ਗੁਰਜੀਤ ਸਿੰਘ, ਇਲੈਕਸ਼ਨ ਕਮਿਸ਼ਨ ਕੋਲ ਜਾਣ ਤੋਂ ਡਰਦੇ ਨੀਗੇ, ਸਰ ਇਲੈਕਸ਼ਨ ਕਮਿਸ਼ਨ ਕੋਲ ਜਾਣ ਦੀ ਨੌਬਤ ਕਿਉਂ ਆ ਰਹੀ ਹੈ? ਉਸੇ ਲੇਡੀ ਨੂੰ ਸਾਹਮਣੇ ਲੈ ਕੇ ਆਓ, ਉਹ ਲੇਡੀ ਇਹ ਕਹਿ ਦੇਵੇ ਮੈਨੂੰ ਸ਼ਗਨ ਮਿਲਿਆ ਸੀ, ਗੱਲ ਖਤਮ ਹੋ ਜਾਂਦੀ ਨਰਵਾਲ ਸਾਹਿਬ, ਸਾਰੀ ਪੋਲਿਟਿਕਸ ਖਤਮ ਕਰ ਦਾਂਗੇ ਇੱਕ ਮਿੰਟ 'ਚ ਆਪਾਂ। ਨਹੀਂ
ਪੁੱਛ ਲਓ, ਮੀਡੀਆ ਪੁੱਛ ਸਕਦਾ ਹੈ, ਉਹਨਾਂ ਪੁੱਛੇ ਸਵਾਲ ਹੈਗੇ ਆ। ਪਰ ਦੇਖੋ ਨਵਾਜ਼ ਸਾਹਿਬ, ਪਹਿਲੀ ਡਿਊਟੀ ਤਾਂ ਤੁਹਾਡੀ ਬਣਦੀ ਸੀ ਨਾ, ਪਹਿਲੀ ਡਿਊਟੀ ਤੁਹਾਡੀ ਬਣਦੀ ਸੀ, ਇਹ ਤੀਹ ਧਿਆਣੀ ਤੁਸੀਂ ਕਹਿੰਦੇ ਪਏ ਹੋ, ਤੀਹ ਧਿਆਣੀ ਦੇ ਰਖਵਾਲੇ ਤੁਸੀਂ ਬਣਦੇ ਪਏ ਨਾ ਸਰ, ਤੇ ਪਹਿਲਾਂ ਤੁਸੀਂ ਕਰਦੇ ਨਾ ਬਿਆਨ ਜਾਰੀ ਕਰਵਾਉਂਦੇ, ਗੱਲ ਖਤਮ ਕਰਦੇ, ਪੂਰੀ ਹੋ ਲੈਣ ਦਿਓ। ਮੇਰੇ ਤੋਂ ਸੀਨੀਅਰ ਪ੍ਰਾਂਗ ਸਾਹਿਬ, ਮੇਰੇ ਤੋਂ ਸੀਨੀਅਰ ਨੇ, ਇਹ ਬਹੁਤ ਕੁਛ ਕਹਿ ਚੁੱਕੇ ਨੇ, ਬਹੁਤ ਕੁਛ ਬੋਲ ਰਹੇ ਨੇ ਇਹ ਚੀਜ਼ਾਂ ਬਾਰੇ। ਪਰ ਜਿੱਥੇ ਉਹ ਤੀਹ ਧਿਆਣੀ ਕਹਿ ਕੇ ਅਸੀਂ ਖੜੇ ਆ ਉਹਦੇ ਨਾਲ, ਜਿੱਥੇ ਕਹੇਗੀ, ਇਹ ਕਿਹੜੀ ਗੱਲ ਹੈ ਯਾਰ, ਜੇ ਸਾਡੇ ਹੁਣ ਪਿੰਡ ਦੀ ਧੀ ਹੈ ਜਾਂ ਕਿਸੇ ਬਾਰੇ, ਉਹਦੇ ਬਾਰੇ ਜਿਹੜੀ ਭੱਦੀ ਸ਼ਬਦਾਵਲੀ ਇਹ ਵਰਤ ਰਹੇ ਨੇ, ਜੋ ਕੁਛ ਇਹ ਯੂਜ਼ ਕਰ ਰਹੇ ਨੇ, ਕੀ ਇਹ ਮਹਿਲਾਵਾਂ ਦੇ ਸਤਿਕਾਰ ਦੀ ਗੱਲ ਕਰ ਰਹੇ ਨੇ? ਕਿਹੜੀ ਗੱਲ ਕੀਤੀ ਆਮ ਆਦਮੀ ਪਾਰਟੀ ਨੇ? ਕੀ ਇਹ ਸ਼ੋਭਾ ਦਿੰਦੀ ਹੈ ਪੰਜਾਬ ਦੇ ਵਿੱਚ ਤੁਸੀਂ ਆਹ ਗੱਲ ਕਰ ਰਹੇ ਹੋ? ਯਾਰ ਇਹ ਛੋਟੀ ਛੋਟੀ ਪੋਲਿਟਿਕਸ ਨਾ ਕਰੋ, ਇਹ ਬਹੁਤ ਛੋਟੀ ਪੋਲਿਟਿਕਸ ਕਰ ਰਹੇ ਹੋ। ਠੀਕ, ਗਗਨਦੀਪ ਗਗਨਦੀਪ, ਕੀ ਤੁਸੀਂ ਤੱਥ ਖੰਗਾਲੇ ਆ ਜਦੋਂ ਤੁਸੀਂ ਇਹ ਬਿਆਨ ਜਾਰੀ ਕਰਦੇ ਪਏ, ਕਿ ਤੱਥ ਤੁਸੀਂ ਦੇਖਿਆ ਵੀ ਹਾਂ, ਜਾਂ ਸਿਰਫ ਇੱਕ ਵੀਡੀਓ ਦੇ ਬਿਹਾਫ ਤੇ ਹੀ ਤੁਸੀਂ ਇਹ ਬਿਆਨ ਦਿੱਤਾ? ਜੀ ਆਪਾਂ ਕੇਪੀਜੀ ਇਹਨਾਂ ਦਾ ਦੇਖੀਏ, ਇਹਨਾਂ ਦਾ ਪਿਛੋਕੜ ਦੇਖੀਏ, ਕੀ ਕਰਦੇ ਨੇ, ਇਲੈਕਸ਼ਨਸ ਕਿਵੇਂ ਫਾਈਟ ਕਰਦੇ ਰਹੇ ਨੇ, ਪੂਰੇ ਜਲੰਧਰ ਨੂੰ ਇਸ ਚੀਜ਼ ਦੀ ਕਲੈਰਿਟੀ ਹੈ, 100% ਇਸ ਚੀਜ਼ ਦੀ ਕਲੈਰਿਟੀ ਹੈ ਕਿ ਜਿੰਨੀਆਂ ਵੀ ਇਲੈਕਸ਼ਨ ਜਿੱਤੀਆਂ ਨੇ ਨਾਰੰਗੀ ਨੇ। ਗਗਨਦੀਪ ਰਿਪੀਟ ਹੋ ਰਿਹਾ, ਮੇਰਾ ਇੱਕ ਸਵਾਲ ਗਗਨਦੀਪ ਮੇਰਾ ਇੱਕ ਸਵਾਲ ਲੈ ਲਓ, ਆਪਾਂ ਡਿਬੇਟ ਸਮਾਪਤ ਕਰਨੀ। ਗਗਨਦੀਪ ਜੇ ਇਲੈਕਸ਼ਨ ਕਮਿਸ਼ਨ ਕੋਲ ਇਹ ਪ੍ਰੂਫ ਕਰ ਗਏ ਵੀ ਸ਼ਗਨ ਹੀ ਦਿੱਤਾ ਸੀਗਾ, ਫਿਰ ਤੁਸੀਂ ਮਾਫੀ ਮੰਗੋਗੇ ਸਾਰੀਆਂ ਔਰਤਾਂ ਤੋਂ? ਨਹੀਂ, ਇਸ ਚੀਜ਼ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਇਸ ਚੀਜ਼ ਦੀ ਇਨਵੈਸਟੀਗੇਸ਼ਨ ਪ੍ਰੋਪਰ ਹੋਊਗੀ, ਜੋ ਵੀ ਤੱਥ ਆਉਣਗੇ। ਮੈਨੂੰ ਲੱਗਦਾ ਇਹ ਸਹੀ ਪ੍ਰਿੰਸੀਪਲ ਦੇ ਹਿਸਾਬ ਦੇ ਨਾਲ ਇਹ ਨਹੀਂ ਕੰਡਕਟ ਕਰ ਰਹੇ ਨੇ, ਕੋਡ ਆਫ ਕੰਡਕਟ ਦੇ ਬਿਲਕੁਲ ਅਗੇਂਸਟ ਹੈ, ਬਹੁਤ ਵੱਡੀ ਵਾਇਲੇਸ਼ਨ ਹੈ, ਤੇ ਇਲੈਕਸ਼ਨ ਕਮਿਸ਼ਨ ਇਹਨਾਂ ਨੂੰ ਮਾਫ਼ ਨਹੀਂ ਕਰੂਗਾ। ਇਲੈਕਸ਼ਨ ਕਮਿਸ਼ਨ ਇਸ ਦਾ ਸੰਗਿਆਨ ਜ਼ਰੂਰ ਲੈਣਾ ਚਾਹੀਦਾ ਹੈ, ਤੇ ਐਸ ਸੂਨ ਐਸ ਪੋਸੀਬਲ ਐਕਸ਼ਨ ਲੈਣਾ ਚਾਹੀਦਾ ਉਹਨਾਂ ਨੂੰ। ਬਟ ਮੈਨੂੰ ਲੱਗਦਾ ਕਿ ਐਕਸ਼ਨ ਇਹ ਤਾਂ ਹੀ ਲੈਣਗੇ ਜੇ ਬੀਜੇਪੀ ਚਾਹੂਗੀ, ਕਿਉਂਕਿ ਬੀਜੇਪੀ ਦੇਖੂਗੀ ਇਸ ਚੀਜ਼ ਦੇ ਵਿੱਚ ਉਹਨਾਂ ਦਾ ਭਲਾ ਹੋ ਰਿਹਾ ਕਿ ਨਹੀਂ ਹੋ ਰਿਹਾ, ਬਿਕੋਜ਼ ਜਿੰਨੀਆਂ ਵੀ ਏਜੰਸੀਜ਼ ਨੇ ਉਹ ਉਹਨਾਂ ਏਜੰਸੀਜ਼ ਦਾ ਆਪਣੇ ਦੇਖ ਹੀ ਰਹੇ ਕਿਸ ਤਰ੍ਹਾਂ ਦਾ ਮਿਸਯੂਜ਼ ਹੋ ਰਿਹਾ, ਚਾਹੇ ਸੀਬੀਆਈ ਚਾਹੇ। ਤੁਹਾਨੂੰ ਇਹ ਲੱਗਦਾ ਇਲੈਕਸ਼ਨ ਕਮਿਸ਼ਨ ਨੂੰ ਬੀਜੇਪੀ ਮਿਸਯੂਜ਼ ਕਰ ਰਹੀ ਹੈ, ਤੁਸੀਂ ਇਹ ਕਹਿ ਰਹੇ ਹੋ? ਸਰ ਮੈਂ ਨਹੀਂ ਕਹਿ ਰਿਹਾ, ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਆਈਆਂ ਨੇ, ਉਹ ਸੁਪਰੀਮ ਕੋਰਟ ਨੇ ਕਿਹਾ ਇਸ ਗੱਲ ਨੂੰ ਕਿ ਇਲੈਕਸ਼ਨ ਕਮਿਸ਼ਨ ਦਾ ਮਿਸਯੂਜ਼ ਹੁੰਦਾ ਰਿਹਾ ਨੇ, ਤੇ ਜਿਹੜੀ ਇਹਦੀ ਅਪਾਇੰਟਮੈਂਟ ਆ ਹੁਣ ਨਿਊਟਰਲ ਤਰੀਕੇ ਦੇ ਨਾਲ ਹੋਊਗੀ, ਉੱਤੇ ਉਹਨਾਂ ਨੇ ਸਰ ਗਾਈਡਲਾਈਨਸ ਵੀ ਜਾਰੀ ਕਰਤੀਆਂ ਸੁਪਰੀਮ ਕੋਰਟ ਨੇ। ਠੀਕ, ਹਾਂ ਮਿਸਟਰ ਮਠਾੜੂ, ਮਿਸਟਰ ਮਠਾੜੂ ਬੋਲੋ ਫਟਾਫਟ। ਕੇਪੀ ਜੀ, ਮੈਂ ਲਾਸਟ ਤੇ ਕਹਿਣਾ ਚਾਹਾਂਗਾ ਕਿ ਮੈਨੂੰ ਨਹੀਂ ਪਤਾ ਕਿ ਉਸ ਲੇਡੀ ਨੇ ਵੋਟ ਦੇ ਪੈਸੇ ਲਏ ਆ ਜਾਂ ਉਸ ਲੇਡੀ ਨੇ ਸ਼ਗਨ ਲਿਆ। ਇਹ ਆਪ ਵੀ ਕਹਿ ਰਹੇ ਆ ਹੁਣ ਆਪਣੇ ਗਗਨ ਜੀ ਕਿ ਇਹ ਵਿਸ਼ਾ ਜਿਹੜਾ ਹੈਗਾ ਇਨਕੁਆਇਰੀ ਦਾ ਪਤਾ ਲੱਗ ਜੂਗਾ। ਸੋ ਇਹ ਜਿਹੜਾ ਬਿਆਨ ਦਿੱਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਪਹਿਲਾਂ ਇਹਨਾਂ ਨੂੰ ਇਹ ਦੇਣਾ ਚਾਹੀਦਾ ਸੀ ਨਾ ਕਿ ਅਸੀਂ ਘੋਖ ਕਰਾਂਗੇ ਅਗਰ ਇਹ ਅਜਿਹੀ ਗੱਲ ਹੈ ਤਾਂ ਅਸੀਂ ਸ਼ਿਕਾਇਤ ਕਰਕੇ ਕਾਰਵਾਈ ਕਰਵਾਵਾਂਗੇ। ਪਹਿਲਾਂ ਹੀ ਨਹੀਂ ਇਹ ਬਿਆਨ ਦੇਣਾ ਚਾਹੀਦਾ ਸੀ? ਅਗਰ ਹੁਣ ਦੇ ਦਿੱਤਾ ਤੁਸੀਂ ਕਹੋਗੇ ਮਠਾੜੂ ਸਾਹਿਬ ਸਰਕਾਰੀ ਮਸ਼ੀਨਰੀ ਦੁਰਵਰਤੋਂ ਕਰਦੇ ਆ, ਫਿਰ ਤੁਸੀਂ ਇਹ ਕਹਿ ਦੋਗੇ ਮਠਾੜੂ ਸਾਹਿਬ? ਮੈਂ ਉਹੀ ਗੱਲ ਕਹਿਣਾ ਸਰਕਾਰੀ ਮਸ਼ੀਨਰੀ ਤਾਂ ਇਹ ਕਰ ਹੀ ਰਹੇ ਆ, ਪਰੰਤੂ ਇਹਨਾਂ ਨੂੰ ਅਗਰ ਇਹ ਗੱਲ ਚੱਲ ਪਈ ਜਲੰਧਰ ਹਲਕੇ ਦੇ ਵਿੱਚ, ਇਹ ਆਮ ਆਦਮੀ ਪਾਰਟੀ ਸਰਕਾਰ ਨੂੰ ਬੀਬੀ ਵਾਲਾ ਬੈਕਫੇਅਰ ਬਹੁਤ ਤਕੜਾ ਵੱਜਣਾ। ਚਲੋ ਹਾਂ ਨਰਵਾਲ ਸਾਹਿਬ, ਫਟਾਫਟ 30 ਸੈਕਿੰਡ ਪਲੀਜ਼, 30 ਸੈਕਿੰਡ ਜਲਦੀ ਬੋਲਿਓ ਨਰਵਾਲ ਸਾਹਿਬ। ਇਸ ਟਾਈਮ ਜਿਹੜੀ ਆਮ ਆਦਮੀ ਪਾਰਟੀ ਜਲੰਧਰ ਚੋਂ ਆਪਣੀ ਗਰਾਊਂਡ ਗਵਾ ਚੁੱਕੀ ਹੈ, ਤੇ ਇਸ ਤਰ੍ਹਾਂ ਮਹਿਲਾਵਾਂ ਦਾ ਜਿਹੜਾ ਅਪਮਾਨ ਕਰ ਰਹੀ ਹੈ ਉਹਦਾ ਜਿਹੜਾ ਸਿੱਟਾ ਹੈ ਇਹਨਾਂ ਨੂੰ 10 ਤਰੀਕ ਨੂੰ ਲੋਕਾਂ ਨੇ ਵੋਟਾਂ ਦੇ ਡੱਬਿਆਂ 'ਚ ਪਾ ਦੇਣਾ। ਬਾਕੀ ਜਿਹੜੀ ਇਹ ਕਾਂਗਰਸ ਬਾਰੇ ਗੱਲ ਕਰਦੇ ਨੇ ਕਿ ਇਹਨਾਂ ਦਾ ਇਹ ਸ਼ੁਰੂ ਤੋਂ ਰਿਹਾ, ਇਹ ਸਾਰੀਆਂ ਚੀਜ਼ਾਂ ਰਹੀਆਂ, ਇਹ ਸਾਰਾ ਕੁਛ ਜੇ ਤਾਂ ਪ੍ਰੂਵ ਕਰਦੇ ਨੇ ਉਸ ਚੀਜ਼ ਬਾਰੇ ਗੱਲ ਕਰਨ, ਜ਼ਿਆਦਾ ਕਿਸੇ ਪਾਰਟੀ ਬਾਰੇ ਨਜਾਇਜ਼ ਤੌਰ ਤੇ ਬਦਨਾਮ ਕਰਨਾ ਇਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਛੋਟੀ ਪੋਲਿਟਿਕਸ ਅਸੀਂ ਕਵਾਂਗੇ, ਵੱਡੇ ਲੈਵਲ ਦੀ ਛੋਟੀ। ਚਲੋ ਬਹੁਤ ਬਹੁਤ ਧੰਨਵਾਦ ਨਰਵਾਲ ਸਾਹਿਬ ਤੁਹਾਡਾ, ਨਾਰੰਗ ਸਾਹਿਬ ਤੁਹਾਡਾ ਬਹੁਤ ਧੰਨਵਾਦ, ਮਠਾੜੂ ਸਾਹਿਬ ਤੁਹਾਡਾ ਬਹੁਤ ਧੰਨਵਾਦ, ਗਗਨਦੀਪ ਤੁਹਾਡਾ ਬਹੁਤ ਧੰਨਵਾਦ। ਇਨਕੁਆਇਰੀ ਵਿੱਚ ਸਭ ਕੁਛ ਨਿਕਲ ਕੇ ਬਾਹਰ ਆਏਗਾ, ਜਾਂਚ ਹੋਊਗੀ, ਇਲੈਕਸ਼ਨ ਵਿੱਚ ਕੋਈ ਸ਼ਿਕਾਇਤ ਜਾਊਗੀ ਉਹ ਸ਼ਿਕਾਇਤ ਵਿੱਚ ਸੱਚ ਬਾਹਰ ਆਊਗਾ। ਪਰ ਇਸ ਵਕਤ ਜਿਹੜੀ ਇਹ ਪੋਲਿਟਿਕਸ ਹੋ ਰਹੀ ਹੈ ਉਹ ਬਹੁਤ ਸੋਚਣ ਵੱਲ ਅਤੇ ਵਿਚਾਰਨ ਵੱਲ ਸਾਨੂੰ ਵਧਾ ਰਹੀ ਹੈ ਕਿ ਜਿਸ ਤਰੀਕੇ ਦੀ ਸਿਆਸਤ ਹੋ ਰਹੀ ਹੈ, ਕੀ ਉਹ ਲੇਡੀ ਹੈ ਜਿਹੜੀ ਉਹਦੀ ਮਾਨਸਿਕ ਸਥਿਤੀ ਕੀ ਹੋਊਗੀ ਇਸ ਵਕਤ, ਕੀ ਉਹਨੂੰ ਸ਼ਗਨ ਦਿੱਤਾ ਗਿਆ ਜਾਂ ਪੈਸੇ ਦਿੱਤੇ ਗਏ, ਕਿ 500 ਰੁਪਏ ਦੇ ਨਾਲ ਜਿਹੜਾ ਕਾਂਗਰਸ ਇਹ ਦਾਅਵਾ ਕਰਦੀ ਪਈ ਹੈ ਵੋਟ ਖਰੀਦੀ ਜਾ ਸਕਦੀ ਹੈ, ਖਰੀਦੀ ਗਈ ਹੋਊਗੀ। ਬਹੁਤ ਸਾਰੇ ਇਹੋ ਜਿਹੇ ਸਵਾਲ ਹੈ ਜਿਹੜੇ ਸਵਾਲ ਹੈ ਇਲੈਕਸ਼ਨ ਕਮਿਸ਼ਨ ਕੋਲ ਸ਼ਿਕਾਇਤ ਤੋਂ ਬਾਅਦ ਉਹਨਾਂ ਸਵਾਲਾਂ ਦਾ ਨਿਤਾਰਾ ਹੋਊਗਾ। ਅੱਜ ਲਈ ਨੇ ਧੰਨਵਾਦ।